जस टीवी देख रहे हो तुसीं, मैं केपी सिंह तुहाडा स्वागत करदा। पंजाब दे विच 13 लोक सभा हल्कियां दे नतीजे आए ते उन्हां नतीजियां तो बाद कुछ हवा बदलण दे असार आ जिहड़े नज़र आ रहे हैगे, क्योंकि देश दे विच हवा होर चलदी पई है ते पंजाब इस वक्त दी हवा नालों वक्खरा है ते इह रवायत पंजाब दी पुरानी हैगी ते इस पुरानी रवायत दे विचाले सवाल इक्को पुछा जाण लग पिया हैगा कि पंजाब दे 13 MP मोदी साहब तो की लै के आउणगे। तो सवाल यह है कि पंजाब की सियासी हवा 2019 के लिए तय हुई है या 2022 के लिए तय हुई है। सवाल बहुत सारे है कि हुण इक्को सवाल असीं पुछांगे, क्योंकि अक्सर पंजाब विच सवाल पूछा जा रहा सीगा कि की चाहुंदा है पंजाब। असीं हुण सवाल पुछांगे, पहलां तां चाहुंदा सी पंजाब कैप्टन की सरकार, पहलां तां यह कहा जा रहा सीगा कि केजरीवाल केजरीवाल सारा पंजाब तेरे नाल। असीं सवाल क्यों पुछांगे, हुण की चाहुंदा है पंजाब। अज तुहानू थोड़ी पहला इनफॉर्मेशन दे दिए, उस तो बाद असी यह प्रोग्राम शुरू करांगे। लोक सभा चोणां विच पंजाब ने बाकी सूबयां दे उल्ट फतवा दिता है। 13 पॉइंट आ तुहानू दस रहे हां, 13 लोक सभा हल्के आ ते 13 पॉइंट दे नाल इह आगाज़ करांगे प्रोग्राम दा। प्यो तो बाद पुत नूं हरोण वाला भगवंत मान पहला MP बन गया ते इस दे नाल संगरूर तो रिटेन करन वाले MP भी हैगे भगवंत मान। 3 विधायकां नूं हरा हरसिमरत कौर बादल तीजी बार MP बने आ। जलालाबाद ते फगवाड़ा विच जिमनी चोण होना तय हो गया, क्योंकि जलालाबाद ते फगवाड़ा दे विधायक जिहड़े ओह MP बन गए हैगे आ। ते मानसा, रोपड़, दाखा, भुलथ ते जैतो च भी जिमनी चोणां होण दे चर्चे आ, क्योंकि इत्थों भी विधायक आ जिहड़े ओह पलटी मार चुके आ, कोई किधर चला गया, कोई इलैक्शन लड़िया हैगा। अमृतसर चों लगातार दूजी बार केंद्रीय कैबिनेट दा दावेदार हारे आ। इस तों पहलां अरुण जेटली उत्थों हारे सी, 20 साल तों अमृतसर दी रवायत बरकरार आ। जेतू दी केंद्र विच नहीं बनी सरकार, इस वार गुरजीत औजला जित्ते आ ते इहदा मतलब इह है कि UPA उत्थे नहीं आई। पंजाब विच BDA दे सारे 13 उम्मीदवार हार गए आ। लोक इंसाफ पार्टी लुधियाना विच दूजे नंबर ते आई है। इस दे नाल इंटरस्टिंग यह भी है कि आम आदमी पार्टी 12 लोक सभा हल्कों में दूजे ते भी नहीं आई, जमानता जब्त हो गई ने। सने प्रोफेसर साउथ सिंह 13 चो 4 हल्कों जितने वाले उम्मीदवारों का फर्क 1 लाख तो वध दिखया हैगा। सब तो वध फर्क ते जितने वाला अकाली उम्मीदवार सुखबीर सिंह बादल है ते सब तो घट फर्क ते जितने वाला कांग्रसी उम्मीदवार संतोख सिंह चौधरी है। सवाल इक्को पुछांगे, वड़ा सवाल यह पूछा जाएगा, लोक सभा चोणां दे नतीजे पंजाब की सियासत लई किहड़ा लांघा खोलणगे। इस सवाल ते ही बहस करांगे, खास पैनल साडा मौजूद हैगा, उहनां दा तारुफ करा रहे हैं। मालवीर सिंह माली पोलीटिकल कमेंटेटर तौर पर साडा मौजूद रहणगे। माली साहब तुहाडा बहुत स्वागत है। सुखदेव सिंह रोपड़ कांग्रेस दे बुला रहे हैं, रोपड़ साहब तुहाडा बहुत स्वागत है। हरजिंदर दीपा जी श्रोमणी अकाली दल दे बुला रहे हैं, दीपा जी तुहाडा बहुत स्वागत है। जगतार संघेड़ा आम आदमी पार्टी दे बुला रहे हैं, सूबा सकत्तर ने जगतार संघेड़ा तुहाडा बहुत स्वागत है। प्रोफेसर मनजीत सिंह पोलीटिकल एनालिस्ट दे तौर पर साडा मौजूद रहणगे। प्रोफेसर मनजीत सिंह तुहाडा बहुत स्वागत है। सब तो पहला सवाल सुखदेव सिंह रोपड़ तुहानूं करना चाहुंदा, सुखदेव सिंह रोपड़ मुबारकां तुसीं बोल लै लईआं, हुण मुबारकां तों अगे कलेश पिया होया, उस कलेश दे विचाले सवाल इक्को ही आ, हुण की चाहुंदा है पंजाब, दस सकदे हो की चाहुंदा है पंजाब? कोई कलेश नहीं, पंजाब ने प्रूव करता वी कैप्टन अमरिंदर सिंह पंजाब दा सब तों जिहड़ा हैगा हरमन प्यारा लीडर है ते इस इलैक्शन ने पक्या कर दिता। जिहड़े बंदे पिछले 2 साल तों लगातार नैगेटिव जिहड़ी हैगी आ उह टीका टिप्पणी करदे सी, कदे कहिंदे सी भी कैप्टन दे सर कैप्टन ने पेंशनां बंद करतियां, कैप्टन ने अपना ओह किसानी दा कुछ नहीं कीता, जबकि ये इलैक्शन ने प्रूव करता पिंडां दे विच तुसीं कह रहे हो सूबा सरकारी नीतियां ते मोहर लगी है। मैं कहना बिल्कुल सूबा सरकार दी, क्योंकि जिहड़ा भी क्रिटिसिजम होया, जिन्ना भी प्रचार होया सूबा सरकार दे खिलाफ होया, किसी ने भी इहनूं नैशनल इलैक्शन समझ के नहीं लड़िया, ये सूबा सरकार दे खिलाफ ही इह जिहड़ा इलैक्शन लड़दे रहे। ते सूबा सरकार तां कहिंदी रही मिशन 13 साडा हैगा। देखो मैं कहना विरोधी तो मंग रहे हैं जिहड़े आप जमानता जब्त हो गए जिन्हां दी, और जिहड़ा ओह मंगण वालियां च ओह जिहदी उत्थों 20,000 ते अपनी जिहड़ा जिथों ओह श्वेत मलिक जिन्हां दा प्रधान है ओहदी कॉन्स्टिट्यूएंसी नॉर्थ है, उत्थों 20,000 ते उत्थे कांग्रेस जीती है, ओह रिजाइन मंगण वालियां नूं तां शर्म नहीं आउंदी। और जो दूजी गल जदों 150 लै के, मेरी गल सुणो, 150 दा मिशन लै के अमित शाह कहना मैं गुजरात के इलैक्शन लड़ने 98 सीटा हुई, वो तो अमित शाह तो उन्होंने रिजाइन मंगया नहीं, असी क्योंकि उत्थे भी उन्होंने सरकार बन गई सी, इस करके वो है असी मेजोरिटी सीटा जितियां, 8 सीटा जितियां। और एक गल जरूर है भी सानू शहरां च वोटां घट पईआं, और पिंडां ने सानू पूरा वोटां घट पईआं सिद्धू साहब करके, चलो हजे गल्लां मुलांकन करन वालियां ने, कैप्टन साहब कह रहे हैं, कैप्टन साहब ने कहा वो कुछ सोच के ही कहेगा, बिल्कुल सिद्धू साहब सिद्धू साहब करके शहरां चो वोट कटी है, सिद्धू साहब कोले तो शहरी, मैं तो नेचुरल सिद्धू साहब दा उस्ते अरिंदर दीपा जी, अरिंदर दीपा जी ਤੁਸੀਂ ਕਿਉਂ ਅਸਤੀਫੇ ਮੰਗੀਆਂ ਨੇ? ਤੁਹਾਡੇ ਕੋਲ ਸੀਟਾਂ 2 ਆਈਆਂ, ਤੁਹਾਡੇ ਭਾਈਵਾਲਾਂ ਕੋਲੇ 2 ਆਈਆਂ, ਉਹ ਤੁਹਾਡੇ ਨਾਲ ਭਾਈਵਾਲ ਤੁਹਾਡੇ ਅੱਗੇ ਹੈਗੇ ਆ, ਉਹ ਤਾਂ ਮੰਗਣ ਮੰਗਣ, ਤੁਸੀਂ ਕਿਉਂ ਮੰਗਦੇ ਪਏ ਹੋ? 2 ਤੇ 2 4 ਹੁੰਦੇ ਆ,
2-2 ਜਿੱਥੇ 4 ਹੁੰਦੇ ਆ ਉੱਥੇ ਸਿਆਸਤ ਵਿੱਚ 2-2-4 ਨਹੀਂ ਹੁੰਦੇ ਦੀਪਾ ਜੀ 2-2-4 ਹੀ ਹੁੰਦੇ ਆ ਸਿਆਸਤ 'ਚ ਵੀ ਹੁੰਦੇ ਆ ਬਿਨਾਂ ਸਿਆਸਤ ਤੋਂ ਵੀ ਹੁੰਦੇ ਆ 2-2-4 ਹੀ ਆ 4 ਹੀ ਰਹਿਣੇ ਆ ਗੱਲ ਇਹ ਆ ਕਿ ਅੱਜ ਤੋਂ 3 ਮਹੀਨੇ ਪਹਿਲਾਂ ਜਿਹੜੇ ਕਿਆਸ ਲਾਏ ਜਾ ਰਹੇ ਸੀ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ 1 ਸੀਟ ਵੀ ਨਾ ਆਵੇ ਤੁਹਾਡੇ ਸ਼ਾਇਦ ਸਰਵੇ ਵੀ ਕੁਛ ਜਾਂ ਕੁਛ ਤੁਹਾਡੇ ਚੈਨਲ ਵੀ ਕੁਛ ਇਹੋ ਜਿਹੀ ਚੀਜ਼ ਦਿਖਾ ਰਹੇ ਸੀ 3 ਮਹੀਨਿਆਂ ਦੇ ਵਿੱਚ ਅੱਜ 4 ਸੀਟਾਂ 'ਤੇ ਆਏ ਹਾਂ ਔਰ 1-2 ਸੀਟਾਂ ਜਿਹੜੀਆਂ ਖਾਸ ਕਰਕੇ 1 ਸੀਟ ਆਪਾਂ ਜਲੰਧਰ ਦੀ ਗੱਲ ਕਰੀਏ ਜਿਹੜੀ 19-20 ਹਜ਼ਾਰ 'ਤੇ ਪਲੱਸ ਮਾਈਨਸ ਹੋਈ ਹੈ ਔਰ ਜੇ ਵੋਟ ਸ਼ੇਅਰ ਦੀ ਗੱਲ ਕਰੀਏ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦਾ ਵੋਟ ਸ਼ੇਅਰ ਪਿਛਲੀ ਅਸੈਂਬਲੀ ਦੇ ਵਿੱਚ 30% ਸੀਗਾ 30.5% ਸੀ ਅੱਜ 37% ਹੋ ਗਿਆ ਔਰ ਕਾਂਗਰਸ ਦਾ 40% ਹੈ 3% ਦਾ ਫਰਕ ਹੈ 3 ਮਹੀਨਿਆਂ 'ਚ ਜਿਹੜੀ ਸਾਡੀ 1 ਸੀਟ ਨਹੀਂ ਆ ਰਹੀ ਸੀ ਅਸੀਂ 7% ਵੋਟ ਸ਼ੇਅਰ ਵਧਾ ਲਿਆ ਅਜੇ 30 ਮਹੀਨੇ ਅੱਗੇ ਆ ਅਸੈਂਬਲੀ ਇਲੈਕਸ਼ਨ ਨੂੰ 2022 ਦੇ ਵਿੱਚ ਜੇ ਇਸੇ ਰਫ਼ਤਾਰ ਨਾਲ ਜਾਵਾਂਗੇ ਤਾਂ ਤੁਸੀਂ ਵੇਖਿਆ ਜੀ 2022 ਤੱਕ ਕੀ ਰਿਜ਼ਲਟ ਆਉਂਦੇ ਆ ਜਿੱਥੋਂ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ ਬੜੇ ਛਾਤੀ ਠੋਕ ਕੇ ਕਹਿੰਦੇ ਸੀ ਮਿਸ਼ਨ 13 ਬਿਲਕੁਲ 13 ਦੇ ਵਿੱਚੋਂ 13 ਲਵਾਂਗੇ ਅੱਜ 8 ਆਈਆਂ ਤਕਰੀਬਨ 35-40% ਸੀਟਾਂ ਘੱਟ ਆਈਆਂ ਓਪੋਜੀਸ਼ਨ ਹੈ ਵਿਰੋਧੀ ਧਿਰਾਂ ਬਿਲਕੁਲ ਅਸਤੀਫਾ ਉਹਨਾਂ ਦੇ ਮੰਗਾਂਗੇ ਔਰ ਖਾਸ ਕਰਕੇ ਤੁਹਾਡੇ ਪ੍ਰਧਾਨ ਨੂੰ ਅਸਤੀਫਾ ਦੇਣਾ ਚਾਹੀਦਾ ਕੈਪਟਨ ਇੱਕ ਮਿੰਟ ਇੱਕ ਮਿੰਟ ਦੀਪਾ ਜੀ ਫਿਰ ਤੁਹਾਡੇ ਪ੍ਰਧਾਨ ਨੂੰ ਅਸਤੀਫਾ ਦੇਣਾ ਚਾਹੀਦਾ ਤੁਸੀਂ 10 ਤੋਂ ਵੱਧ ਗਈਆਂ ਸੀਗੀਆਂ ਦੀਪਾ ਜੀ ਭੁੱਲ ਜਾਂਦੇ ਨਾ ਆਪਦੀ ਗੱਲ ਭੁੱਲ ਜਾਂਦੇ ਤੁਸੀਂ ਅਸੀਂ ਮੈਂ ਅਸਤੀਫਾ ਦੇ ਦੂੰਗਾ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਮੈਂ 13 ਚ 13 ਨਹੀਂ ਆਉਂਦਾ ਮੇਰਾ ਰਿਜ਼ਲਟ ਜੇ ਇਸ ਤੋਂ ਮਾੜਾ ਆਉਂਦਾ ਤੇ ਮੈਂ ਅਸਤੀਫਾ ਦੇਊਂਗਾ ਉਹਨਾਂ ਨੇ ਕਿਹਾ ਸੀ ਬਾਈਪਾਊਟ ਹੋ ਗਈ ਕਾਂਗਰਸ ਦੀ ਉਹ ਦੂਜੀ ਗੱਲ ਦੂਜੀ ਗੱਲ ਕੈਪਟਨ ਅਮਰਿੰਦਰ ਸਿੰਘ ਆਪਦੀ ਜ਼ਿੰਮੇਵਾਰੀ ਤੇ 2 ਸੀਟਾਂ ਲੈ ਕੇ ਆਏ ਸੀ ਸੰਗਰੂਰ ਤੇ ਅਨੰਦਪੁਰ ਸਾਹਿਬ ਦੀਆਂ ਕਿ ਰਾਹੁਲ ਗਾਂਧੀ ਜੀ ਇਹ ਸੀਟਾਂ ਦਿਓ ਮੈਂ ਜ਼ਿੰਮੇਵਾਰੀ ਨਾਲ ਜਿਤਾ ਕੇ ਲਿਆਉਂਗਾ ਕੀ ਹੋਇਆ ਕੇਵਲ ਸਿੰਘ ਢਿੱਲੋਂ ਦਾ ਠੀਕ ਹੈ ਸੈਕਿੰਡ ਲੋਐਸਟ ਮਾਰਜਨ ਆਇਆ ਮਨੀਸ਼ ਤਿਵਾੜੀ ਦਾ ਸੋ ਇਹ ਕਹੀ ਹੈ ਕਿ ਇੱਥੇ ਜਲਵਾ ਕੈਪਟਨ ਅਮਰਿੰਦਰ ਸਿੰਘ ਦਾ ਕਾਂਗਰਸ ਪਾਰਟੀ ਦਾ ਜਲਵੇ ਵਾਲੀ ਕੋਈ ਗੱਲ ਨਹੀਂ ਇੱਥੇ ਤੱਤ ਹੋ ਰਿਹਾ ਐਨਾਲਿਸਿਸ ਹੋ ਰਿਹਾ ਆਪਾਂ ਅੱਗੇ ਉਹਦੇ ਤੇ ਵੀ ਡਿਸਕਸ ਕਰਾਂਗੇ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਜੇ ਸਾਰੇ ਦੇਸ਼ ਦੇ ਵਿੱਚ ਇੱਕ ਮੂਡ ਹੋ ਰਿਹਾ ਪੰਜਾਬ 'ਚ ਕਿਉਂ ਡਿਫਰੈਂਟ ਹੈ ਇਹਦੇ 'ਤੇ ਵੀ ਆਪਾਂ ਗੱਲ ਕਰਾਂਗੇ ਠੀਕ ਹੈ ਜਗਤਾਰ ਸਿੰਘ ਸੰਘੇੜਾ ਆਮ ਆਦਮੀ ਪਾਰਟੀ ਦਾ ਹੁਣ ਭਵਿੱਖ ਕੀ ਹੈਗਾ ਕੱਲਾ ਭਗਵੰਤ ਮਾਨ ਹੈ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਭਵਿੱਖ ਆਮ ਆਦਮੀ ਪਾਰਟੀ ਦਾ ਪਹਿਲਾਂ ਵਾਲਾ ਹੀ ਹੈ ਇਹ ਜਿਹੜੀ ਇਲੈਕਸ਼ਨ ਹੈ ਇਹ ਥੋੜ੍ਹੀ ਜਿਹੀ ਹੋਰ ਤਰੀਕੇ ਨਾਲ ਲੜੀ ਗਈ ਆ ਕੁਛ ਹੋਰ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਆ ਪੋਲਰਾਈਜੇਸ਼ਨ ਹੋਈ ਹੈ ਫਿਰ ਜਿਸ ਤਰ੍ਹਾਂ ਐਮ ਪੀਜ਼ ਦੀ ਇਲੈਕਸ਼ਨ ਹੁੰਦੀ ਹੈ ਮੈਂਬਰ ਪਾਰਲੀਮੈਂਟਸ ਦੀ ਇਲੈਕਸ਼ਨ ਨਹੀਂ ਹੋਈ ਪਾਰਲੀਮੈਂਟ ਵਾਸਤੇ ਇਲੈਕਸ਼ਨ ਨਹੀਂ ਹੋਈ ਇਹ ਮੋਦੀ ਵਾਸਤੇ ਇਲੈਕਸ਼ਨ ਹੋਈ ਆ ਜਾਂ ਰਾਹੁਲ ਵਾਸਤੇ ਇਲੈਕਸ਼ਨ ਹੋਈ ਆ ਪ੍ਰਾਈਮ ਮਿਨਿਸਟਰ ਦੇ ਚਿਹਰੇ ਨੂੰ ਇਲੈਕਸ਼ਨ ਹੋਈ ਆ ਸਾਰੀ ਇਹ ਇਸ ਕਰਕੇ ਉਹਦੇ ਵਿੱਚ ਸਾਨੂੰ ਕਾਫੀ ਨੁਕਸਾਨ ਹੋਇਆ ਬਾਕੀ ਅਸੀਂ ਸਮੀਖਿਆ ਕਰਾਂਗੇ ਕੇਜਰੀਵਾਲ ਸਾਹਿਬ ਵਿੱਚ ਕਿਸੇ ਨਹੀਂ ਸਾਰਿਆਂ ਨੂੰ ਪਤਾ ਹੈ ਇਸ ਵਾਰੀ ਕੇਜਰੀਵਾਲ ਸਾਹਿਬ ਪ੍ਰਾਈਮ ਮਿਨਿਸਟਰ ਦਾ ਚਿਹਰਾ ਨਹੀਂ ਸੀਗੇ ਪ੍ਰਾਈਮ ਮਿਨਿਸਟਰ ਦੇ ਚਿਹਰੇ ਦੇ ਤੌਰ ਤੇ 2 ਹੀ ਚਿਹਰੇ ਸਾਹਮਣੇ ਆਏ ਸੀਗੇ ਮੋਦੀ ਸਾਹਿਬ ਦਾ ਚਿਹਰਾ ਤੇ ਰਾਹੁਲ ਗਾਂਧੀ ਜੀ ਦਾ ਚਿਹਰਾ 2 ਹੀ ਸਾਹਮਣੇ ਆਏ ਸੀਗੇ ਬਾਕੀ ਕੱਲ ਨੂੰ ਕੋਈ ਵੀ ਬਣ ਜਾਂਦਾ ਕੁਲੀਸ਼ਨ ਦੇ ਵਿੱਚ ਜਾਂ ਕੋਈ ਇਦਾਂ ਦੇ ਸਮੀਕਰਨ ਬਣ ਜਾਂਦੇ ਉਹ ਲੱਗ ਚੀਜ਼ ਸੀ ਪਾਰਟੀ ਦੇ ਵਿੱਚ ਹਾਰ ਦੀ ਜ਼ਿੰਮੇਵਾਰੀ ਕੋਈ ਲੈਣ ਨੂੰ ਤਿਆਰ ਹੈ ਜਾਂ ਨਹੀਂ ਦੇਖੋ ਹਾਰ ਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਲਈ ਹੈ ਦੱਸੋ ਮੈਂ ਬੈਠਾ ਹਾਂ ਮੈਂ ਕਹਿ ਰਿਹਾ ਵੀ ਹਾਂ ਠੀਕ ਹੈ ਮਤਲਬ ਕੁਛ ਇਦਾਂ ਜਿਵੇਂ ਰਿਜ਼ਾਈਨ ਮੰਗਦੇ ਪਏ ਤੁਹਾਡੇ ਤੋਂ ਰਿਜ਼ਾਈਨ ਨਹੀਂ ਮੰਗਦਾ ਅਸੀਂ ਤਾਂ ਰਿਜ਼ਾਈਨ ਇਹਨਾਂ ਤੋਂ ਮੰਗਾਂਗੇ ਜਿਹੜੇ ਫੇਲ ਹੋਏ ਆ ਹਾਂਜੀ ਸਾਡਾ ਵੋਟ ਪਰਸੈਂਟੇਜ ਘਟੀ ਆ ਉਹਦੇ ਕਾਰਨ ਇਹ ਨਵੀਂ ਪਾਰਟੀ ਆ ਛੋਟਾ ਪੌਦਾ ਆ ਜੇ ਸਾਰੀਆਂ ਪਾਰਟੀਆਂ ਸਾਡੇ ਪੁੱਤ ਨੇ 4 ਸੀਟਾਂ ਜਿੱਤੀਆਂ ਸੀ ਪੰਜਾਬ ਦੇ ਛੋਟੇ ਪੁੱਤ ਹਾਂ ਠੀਕ ਹੈ ਸਾਨੂੰ ਸੈਟਬੈਕ ਲੱਗੀ ਆ ਮੈਂ ਉਸ ਗੱਲ ਤੇ ਮੁਕਰਦਾ ਨਹੀਂ ਹੈ ਬਟ ਸਾਰੇ ਹਾਲਾਤ ਉਹੋ ਹੀ ਨੇ ਜਿਹੜੇ ਪਹਿਲਾਂ ਸੀਗੇ ਕਿਸੇ ਨੇ ਕੋਈ ਕਿਸੇ ਪਾਸੇ ਲੋਕਾਂ ਦੇ ਮਸਲੇ ਹੱਲ ਨਹੀਂ ਕੀਤੇ ਸਾਡੇ ਲਈ ਫਲੈਟ ਉਹਨੀ ਫਟਾਈ ਆ ਰਿਹਾ ਪ੍ਰਸਮ ਜੀ ਸਰ ਨਹੀਂ ਉਹਨਾਂ ਕੋਲ ਜਵਾਬ ਕੁਝ ਨਹੀਂ ਕਹਿ ਰਿਹਾ ਉਹਨਾਂ ਕੋਲ ਜਵਾਬ ਹੀ ਨਹੀਂ ਜਵਾਬ ਹੈ ਨਹੀਂ ਉਹਨਾਂ ਕੋਲੇ ਰਾਹੁਲ ਗਾਂਧੀ ਨੇ ਆਪਣਾ ਕਹਿਤਾ ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਕੇਜਰੀਵਾਲ ਜੀ ਨੇ ਤੇ ਨਹੀਂ ਕਿਹਾ ਕਿਤੇ ਨਹੀਂ ਇਧਰ ਤੁਸੀਂ ਉਹਨਾਂ ਦੀ ਸੀਟ ਤੇ ਬੈਠ ਜਾਓ ਫਿਰ ਮੈਨੂੰ ਪੁੱਛੋ ਮੈਂ ਤਾਂ ਪਹਿਲੇ ਕਹਿਤਾ ਮੈਂ ਪਹਿਲੇ ਕਹਿਤਾ ਸਰ ਗੜਾ ਸਾਹਿਬ ਤੁਹਾਡੇ ਕੋਲ ਨਹੀਂ ਹੈਗਾ ਜਵਾਬ ਮੈਂ ਸਮਝ ਸਕਦਾ ਤੁਹਾਡੀ ਸਥਿਤੀ ਸਮਝ ਸਕਦਾ ਕੋਈ ਗੱਲ ਨਹੀਂ ਜਿੰਨੇ ਕਿ ਲੀਡਰ ਆ ਸੀ ਉਸ ਹਿਸਾਬ ਨਾਲ ਦੇਖਣਾ ਨਾ ਅਸੀਂ ਵੱਡੀਆਂ ਪਾਰਟੀਆਂ ਨੂੰ ਲੀਡਰ ਕੱਢ ਕੇ ਅਸਤੀਫਾ ਦੇਣਗੇ ਤਾਂ ਲੀਡਰ ਕਿੱਥੇ ਲਿਆਉਣਗੇ ਮਸਲਾ ਇਹ ਹੈ ਨਹੀਂ ਨਾਲੇ ਵੈਸੇ ਵੀ ਠੀਕ ਹੈ ਤੁਹਾਡੀ ਗੱਲ ਸਰ ਗੜਾ ਸਾਹਿਬ ਠੀਕ ਹੈ ਤੁਹਾਡੀ ਗੱਲ ਮਾਲਵੇ ਸੇ ਮਾਲੀ ਸਾਹਿਬ ਮੈਂ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਇੱਕ ਸਵਾਲ ਦਾ ਜਵਾਬ ਤੁਹਾਡੇ ਤੋਂ ਲੈਣਾ ਚਾਹੁੰਦਾ ਹੁਣ ਕੀ ਚਾਹੁੰਦਾ ਹੈ ਪੰਜਾਬ ਜਿਹੜੇ ਨਤੀਜੇ ਆਏ ਆ ਇਸ ਤੋਂ ਬਾਅਦ ਕੀ ਚਾਹੁੰਦਾ ਹੈ ਪੰਜਾਬ ਦੇਖੋ ਇਹ ਚੋਣਾਂ ਨੇ ਇਹਦੇ ਵਿੱਚ ਕੌਣ ਜਿੱਤਿਆ ਕੌਣ ਹਾਰਿਆ ਪਰ ਪੰਜਾਬ ਹਾਰ ਗਿਆ ਪੰਜਾਬ ਇਹ ਚਾਹੁੰਦਾ ਵੀ ਮੈਨੂੰ ਸਮਝੋ ਮੇਰਾ ਦੁੱਖ ਸਮਝੋ ਮੇਰਾ ਦਰਦ ਸਮਝੋ ਮੇਰੀਆਂ ਸਮੱਸਿਆਵਾਂ ਸਮਝੋ ਉਹਨਾਂ 'ਤੇ ਮੁੱਦਿਆਂ 'ਤੇ ਲੜਾਈ ਲੜੋ ਉਹਨਾਂ ਦੇ ਹੱਲ ਲਈ ਕੋਈ ਵਿਜਨ ਪੇਸ਼ ਕਰੋ ਤੁਸੀਂ ਇਹ ਦੇਖੋ ਲੋਕ ਸਭਾ ਦੀ ਚੋਣ ਆ ਜਿਹੜੀ ਕਹੀਂ ਜਾਂਦੇ ਹਾਂ ਵੀ ਆਪਾਂ ਦੇਸ਼ ਦੇ ਮੁੱਦਿਆਂ 'ਤੇ ਲੜੀ ਜਾਂਦੀ ਆ ਦੇਸ਼ ਦੇ ਮੁੱਦਿਆਂ ਜਿਹੜੇ ਉਹ ਰਾਸ਼ਟਰਵਾਦ ਦੀ ਹਨੇਰੀ ਨੇ ਰੋਲ ਕੇ ਰੱਖਤੇ ਕਾਲਾ ਧਨ ਕਿੱਥੇ ਗਿਆ ਨੌਕਰੀਆਂ ਕਿੱਥੇ ਗਈਆਂ ਹੈ ਜੀ ਆਹ ਮਸਲਾ ਕਿੱਧਰ ਗਿਆ ਸੁਰੱਖਿਆ ਕਿੱਥੇ ਗਈ ਭ੍ਰਿਸ਼ਟਾਚਾਰੀਆਂ ਨੂੰ ਸਜ਼ਾ ਦੇਣ ਦੀ ਗੱਲ ਕਿੱਥੇ ਗਈ ਦੇਸ਼ ਦੇ ਮੁੱਦੇ ਭ੍ਰਿਸ਼ਟਾਚਾਰ ਨੇ ਰੋਲ 'ਤੇ ਪੰਜਾਬ ਦੇ ਜਿਹੜੇ ਮੁੱਦੇ ਨੇ ਇਹਨਾਂ ਦੀ ਕੁੱਕੜ ਖੋਹੀ ਨੇ ਰੋਲ 'ਤੇ ਪੰਜਾਬ ਜਿੱਥੇ ਆ ਕੇ ਫਸਿਆ ਹੋਇਆ ਜਿਵੇਂ ਤੋ ਅਗਲਾ ਸਵਾਲ ਆ ਚਾਹੇ ਉਹ ਪੰਜਾਬ ਵੱਖਰਾ ਕਿਉਂ ਚੱਲਦਾ ਕਿਉਂਕਿ
ਪੰਜਾਬ ਦਾ ਸੰਕਟ ਵੱਖਰੀ ਤਰ੍ਹਾਂ ਫਸਿਆ ਹੋਇਆ, ਪੰਜਾਬ ਇੱਕ ਖੁਸ਼ਹਾਲੀ ਦਾ ਦੌਰ ਹਟਾ ਕੇ ਉੱਥੇ ਫਸਿਆ ਹੋਇਆ, ਪੰਜਾਬ ਇੱਕ ਪੰਜਾਬ ਨਾਲ ਕੀਤੇ ਵੱਡੇ ਵਿਤਕਰਿਆਂ 'ਚ ਫਸਿਆ ਹੋਇਆ, ਪੰਜਾਬ ਦੇ ਕੁਦਰਤੀ ਸਰੋਤ ਚਰਚਾ ਤਾਂ ਹੁਣ ਲਾਪੀ ਮਾਲੀ ਸਾਹਿਬ ਹੁਣ ਵੀ ਹੋਊਗਾ। ਨਹੀਂ ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਪੰਜਾਬ ਕੀ ਆ, ਪੰਜਾਬ ਦਾ ਸਭ ਤੋਂ ਕੁੰਜੀਵਤ ਇਸ਼ੂ ਆ ਜਿਹੜਾ ਉਹ ਪੰਜਾਬ ਦਾ ਪਾਣੀ ਆ। ਪੰਜਾਬ ਦਾ ਪਾਣੀ ਲੁੱਟਣ ਦੇ ਨਾਲ ਪੰਜਾਬ ਦੇ ਵਿੱਚ ਬਿਜਲੀ ਮੁਫ਼ਤ ਦੇ ਦਿੱਤੀ ਤੁਸੀਂ ਕਿਸਾਨਾਂ ਨੂੰ, ਹੇਠਲਾ ਪਾਣੀ ਮੁੱਕ ਗਿਆ, ਦਰਿਆ ਗੰਧਲੇ ਹੋ ਗਏ, ਵਾਤਾਵਰਨ ਦੂਸ਼ਿਤ ਹੋ ਗਿਆ, ਪਾਣੀ ਆ ਜਿਹੜਾ ਉਹ ਜ਼ਹਿਰੀਲਾ ਹੋ ਗਿਆ। ਪੰਜਾਬ ਦਾ ਲੋੜ ਆ ਕਿ ਵਾਹਗਾ ਬਾਰਡਰ ਖੋਲ੍ਹਿਆ ਜਾਵੇ, ਪਾਕਿਸਤਾਨ ਨਾਲ ਅਮਨ ਸ਼ਾਂਤੀ ਹੋਵੇ, ਵਪਾਰ ਦਾ ਰਾਹ ਖੁੱਲ੍ਹੇ ਤਾਂ ਕਿ ਵਪਾਰੀ ਅਤੇ ਖੁਸ਼ਹਾਲ ਬਣੇ। ਪਰ ਪੰਜਾਬ ਦੀ ਸਿਆਸਤ ਆ ਜਿਹੜੀ ਉਹ ਰਾਸ਼ਟਰਵਾਦੀ ਚਿੱਕੜ 'ਚ ਇੰਨੀ ਫਸੀ ਹੋਈ ਆ, ਇਹਨਾਂ ਨੇ ਪੰਜਾਬ ਦੇ ਹਿੱਤਾਂ ਨੂੰ ਬੇਦਾਵਾ ਦਿੱਤਾ ਹੋਇਆ ਜਿਹਦੇ ਕਰਕੇ ਪੰਜਾਬ ਹਾਰਿਆ। ਉਹਨੇ ਅਸਤੀਫਾ ਦੇਣ ਨੂੰ ਕਿਹਾ ਸੀ, ਉਹਨੇ ਇਹ ਕਿਹਾ ਸੀ, ਉਹਨੇ ਇਹ ਕਿਹਾ ਸੀ, ਇਹ ਕੋਈ ਸਿਆਸੀ ਗੱਲਾਂ ਨੇ? ਤੁਸੀਂ ਇਹਦਾ ਸਿਆਸੀ ਤੌਰ 'ਤੇ ਮੁਲੰਕਣ ਕਰੋ ਨਾ ਜੀ, ਪੰਜਾਬ ਚਾਹੁੰਦਾ ਕੀ ਆ, ਉਹਨੂੰ ਸੰਬੋਧਿਤ ਹੋਵੋ ਨਾ। ਚਲੋ ਠੀਕ ਹੈ, ਇਸੇ ਸਵਾਲ 'ਤੇ ਆਵਾਂਗੇ। ਬਹੁਤ ਸੰਜੀਦਾ ਡਿਬੇਟ ਹੋਣ ਵਾਲੀ ਹੈ, ਮਾਲੀ ਸਾਹਿਬ ਨੇ ਜਿਹੜਾ ਪੁਆਇੰਟ ਚੁੱਕਿਆ ਹੈਗਾ ਅਸੀਂ ਉਸੇ ਪੁਆਇੰਟ 'ਤੇ ਗੱਲ ਕਰ ਰਹੇ ਹਾਂ, ਹੁਣ ਕੀ ਚਾਹੁੰਦਾ ਹੈ ਪੰਜਾਬ? ਬ੍ਰੇਕ ਤੋਂ ਵਾਪਸ ਆ ਕੇ ਫਿਰ ਸਵਾਲ ਕਰਾਂਗੇ। ਇਹ ਕਹਿੰਦੇ ਆ ਕਿ ਪੰਜਾਬ ਹਾਰ ਗਿਆ ਹੈਗਾ, ਮੇਰਾ ਸਵਾਲ ਇਹ ਹੋਵੇਗਾ ਕਿ ਕੇਂਦਰ 'ਤੇ ਹਮੇਸ਼ਾ ਇਲਜ਼ਾਮ ਲਾਦੇ ਕਿ ਕੇਂਦਰ ਪੰਜਾਬ ਨਾਲ ਵਿਤਕਰਾ ਕਰਦਾ ਹੈਗਾ, ਸਵਾਲ ਇਹ ਹੈਗਾ ਹੁਣ ਕੀ ਵਿਤਕਰਾ ਨਹੀਂ ਕਰੇਗਾ ਕੇਂਦਰ? ਸਵਾਲ ਬਹੁਤ ਮਹੱਤਵਪੂਰਨ ਹੈਗਾ ਅਤੇ ਇਸ ਮਹੱਤਵਪੂਰਨ ਸਵਾਲ ਦਾ ਜਵਾਬ ਬ੍ਰੇਕ ਤੋਂ ਬਾਅਦ ਅਗਲੇ ਹਿੱਸੇ ਵਿੱਚ ਲਵਾਂਗੇ। ਜ਼ਰੂਰ ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਇਸੇ ਪੁੱਛ ਰਹੇ, ਲੋਕ ਸਭਾ ਚੋਣਾਂ ਦੇ ਨਤੀਜੇ ਪੰਜਾਬ ਦੀ ਸਿਆਸਤ ਲਈ ਕਿਹੜਾ ਲਾਂਘਾ ਖੋਲ੍ਹਣਗੇ? ਪ੍ਰਸਮ ਅਜੀਤ ਸਿੰਘ, 13 MP ਮੋਦੀ ਤੋਂ ਪੰਜਾਬ ਲਈ ਕੀ ਲੈ ਕੇ ਆਉਣਗੇ? 13 MP ਨੇ ਕੀ ਲਿਆਉਣਾ, ਜੋ ਪਹਿਲਾਂ ਲਿਆਂਦਾ ਉਹੀ ਹੁਣ ਆਉਣਾ। ਦੇਖੋ ਪਿਛਲੀ ਵਾਰੀ 4 MP ਅਕਾਲੀਆਂ ਦੇ ਸੀ ਅਤੇ 2 BJP ਦੇ ਸੀ, 6 ਦੀ ਗਿਣਤੀ ਸੀਗੀ। ਤਾਂ ਉਹਨਾਂ ਦੇ ਵਿੱਚ ਤੁਸੀਂ ਦੇਖਦੇ ਹਾਂ ਜਿੰਨਾ ਕੁ ਪੰਜਾਬ 'ਚ 5 ਸਾਲਾਂ 'ਚ ਆਇਆ, ਅਤੇ ਹੁਣ ਉਹੋ ਜਿਹਾ, ਹੁਣ ਤਾਂ 2 ਰਹਿ ਗਏ ਆ 4 ਤੋਂ ਅਕਾਲੀਆਂ ਦੇ, ਅਤੇ BJP ਦੇ ਤਾਂ ਫਿਰ ਵੀ 2 ਹੈਗੇ ਆ। ਉਹ ਇੱਕ ਬੰਬੇ ਵਾਲਾ ਹੈਗਾ ਐਕਟਰ, ਉਹ ਉੱਥੇ ਗੇੜੀ ਗੁੜੀ ਮਾਰਿਆ ਕਰੂਗਾ, ਅਤੇ ਸੋਮਨਾਥ ਜੀ ਜ਼ਰੂਰ ਹੈਗੇ ਆ ਜੇ ਉਹਨਾਂ ਨੂੰ ਕੋਈ ਦਾਅ ਲੱਗੂਗਾ, ਅਤੇ ਸੋਮ ਪ੍ਰਕਾਸ਼ ਜੀ। ਇਸ ਕਰਕੇ ਮੈਨੂੰ ਲੱਗਦਾ ਕਿ ਦੇਖੋ, ਜੇ ਪੰਜਾਬ ਲਈ ਕੁਛ ਲਿਆਉਣਾ, ਕਾਂਗਰਸ ਨੂੰ ਉਹਨਾਂ ਦੇ ਵੈਸੇ ਹੀ ਇੰਟਰਟੇਨ ਬਹੁਤਾ ਨਹੀਂ ਕਰਨਾ, ਕਿਉਂਕਿ ਵਿਰੋਧੀ ਪਾਰਟੀ ਆ ਜਾਂ ਵੈਸੇ ਹੀ ਉਹ ਤਾਂ ਕਾਂਗਰਸ ਮੁਕਤ ਭਾਰਤ ਚਾਹੁੰਦੇ ਆ। ਜਿਹੜੀ ਹੈਗੇ ਆ ਅਕਾਲੀ ਕੈਪਟਨ ਸਾਹਿਬ ਨੂੰ ਇੰਟਰਟੇਨ ਕਰਨਗੇ ਕਿ ਨਹੀਂ ਮੋਦੀ ਸਾਹਿਬ? ਮੇਰਾ ਸਵਾਲ ਬੜਾ ਕਰ ਹੀ ਰਹੇ ਉਹਦੇ ਇੱਕ ਦੂਜੇ ਨੂੰ, ਮਤਲਬ ਮਾੜਾ ਮੋਟਾ ਜੋ ਸਾਨੂੰ ਜਿਤਨਾ ਸਟੇਟਮੈਂਟਾਂ ਦਾ ਲੱਗਦਾ। ਮੇਰਾ ਤਾਂ ਖਿਆਲ ਵਿਚਾਰ ਇਹ ਵੀ ਹੈ ਕਿ ਮੈਨੂੰ ਲੱਗਦਾ ਇਹ ਫੇਵਰ ਕਰਤੀ ਆ ਕਿ ਜਿਹੜੀਆਂ 8 ਸੀਟਾਂ ਇੱਥੇ ਕਾਂਗਰਸ ਕੈਪਟਨ ਸਾਹਿਬ ਦੀ ਇੱਜ਼ਤ ਬਚਾਉਣ ਲਈ, ਜੇ ਉਹ ਬੁਲਡੋਜ਼ ਕਰਨਾ ਚਾਹੁੰਦੇ ਤਾਂ ਇਹ ਵੀ ਕਰ ਸਕਦੇ। ਜੇ ਉਹਨਾਂ ਨੇ UP ਨਹੀਂ ਛੱਡੀ, ਹੋਰ ਮੱਧ ਪ੍ਰਦੇਸ਼ ਨਹੀਂ ਛੱਡਿਆ, ਰਾਜਸਥਾਨ ਨਹੀਂ ਛੱਡਿਆ, ਚੱਕ ਕੇ ਉਹ ਮਾਰਿਆ। ਮੈਨੂੰ ਇਸ ਤਰਕ 'ਤੇ ਸਵਾਲ ਆ, ਕਿਵੇਂ ਬਲਡੋਜ਼ ਕਰ ਦਿੰਦੇ ਪੰਜਾਬ? ਸੁਣੋ, ਜੇ ਪੰਜਾਬ ਦੀਆਂ 8 ਸੀਟਾਂ 'ਚ ਬਚ ਗਈਆਂ ਨਾ, ਕਿਸੇ ਮੁੱਦਿਆਂ 'ਤੇ ਨਹੀਂ ਹੋਈ, ਨਾ ਦੇਸ਼ ਦੇ ਵਿੱਚ ਮੁੱਦਿਆਂ 'ਤੇ ਹੋਈ ਆ, ਨਾ ਪੰਜਾਬ 'ਤੇ ਹੋਈ ਆ, ਪੋਲਰਾਈਜ਼ ਹੋ ਕੇ ਹੋਈ ਆ। ਤੁਸੀਂ ਇੱਕ ਇੱਥੇ ਮੁੱਦਾ ਬਣਾ ਦਿੱਤਾ ਬਰਗਾੜੀ ਦਾ, ਉਹਦੇ 'ਤੇ ਪੋਲਰਾਈਜ਼ ਹੋ ਗਿਆ। ਹੁਣ ਮੈਨੂੰ ਇਹ ਦੱਸੋ, ਇਹ ਜਿਹੜੇ ਮੇਰੇ ਵੀਰ ਕਾਂਗਰਸ ਵਾਲੇ ਕਹਿ ਰਹੇ ਆ ਕਿ ਕੈਪਟਨ ਦੇ ਹਿਸਾਬ, ਕੈਪਟਨ ਨੂੰ ਉੱਥੇ ਕਿਹੜਾ ਉਹਨਾਂ ਦਾ ਹਾਲ ਬਾਤ ਆ, ਲੋਕਾਂ ਕੋਲ ਕੋਈ ਚਾਰਾ ਹੀ ਨਹੀਂ ਸੀ, ਕਿਹਨੂੰ ਵੋਟ ਪਾਉਂਦੇ? ਆਮ ਆਦਮੀ ਪਾਰਟੀ ਨੂੰ ਨਹੀਂ ਸੀ ਪਾਉਣਾ ਚਾਹੁੰਦੇ, ਉਹਨਾਂ ਨੂੰ ਲੱਗਦਾ ਸੀ ਇਹ ਹੁਣ ਪਾਰਟੀ ਉਹੋ ਜਿਹੀ ਤਕੜੀ ਨਹੀਂ ਰਹੀ। ਜਿਹੜੇ 8 ਤੀਸਰਾ ਧਿਰ ਸੀ ਉਹ ਇਕੱਠਾ ਹੋਇਆ ਹੀ ਨਹੀਂ, ਉਹਨਾਂ ਦਾ ਤੁਸੀਂ ਦੇਖ ਲਿਆ ਕੀ ਬਖੇੜਾ ਪਿਆ। ਫਿਰ ਅਕਾਲੀ ਦਲ ਕਿਉਂਕਿ ਪੋਲਰਾਈਜ਼ ਕਰ ਦਿੱਤਾ, ਉੱਧਰ ਨੂੰ ਜਾਣਾ ਨਹੀਂ ਸੀ ਚਾਹੁੰਦੇ। BJP ਦਾ ਇੱਕ ਆਪਣੀਆਂ 2 ਸੀਟਾਂ ਸੀਗੀਆਂ, ਉਹ ਜਿਹੜੀਆਂ 3 ਚੋਂ 2 ਜਿੱਤ, ਬਾਕੀ ਕਿਹਨੂੰ ਵੋਟਾਂ ਪਾਉਂਦੇ ਲੋਕ? ਉਹ ਬਾਈ, ਤੁਸੀਂ ਇਹ ਕਹਿ ਰਹੇ ਹੋ ਕਿ ਪੰਜਾਬ ਕੋਲੋਂ ਕੋਈ ਬਦਲ ਨਹੀਂ ਹੈਗਾ? ਮੈਂ ਇਹ ਕਹਿੰਦਾ ਹਾਂ ਕਿ ਲੋਕਾਂ ਦੀ ਅਕਲ ਨੂੰ ਕਿਉਂ ਨਹੀਂ ਇਹ ਦਾਦ ਦਿੰਦੇ? ਕਹਿੰਦੇ ਇਹ ਕਹਿੰਦੇ ਕਿ ਕੈਪਟਨ ਦੀ ਪਾਪੂਲਰਿਟੀ ਕਰਕੇ ਵੋਟਾਂ, ਕੈਪਟਨ ਨੇ ਗੰਢੇ ਗੋਢੇ ਉਹਨਾਂ ਦੇ। ਇਸ ਕਰਕੇ ਇਹ ਗੱਲ ਨਹੀਂ ਹੈ, ਜਿਹੜੇ ਪੰਜਾਬੀ ਆ, ਜਿਹੜੇ ਵੋਟਰ ਆ, ਉਹਨਾਂ ਦੀ ਅਕਲ ਦੇ ਉੱਤੇ ਇਹਨਾਂ ਨੂੰ ਕੋਈ ਭਰੋਸਾ ਹੀ ਨਹੀਂ ਹੈਗਾ। ਉਹਨਾਂ ਨੇ ਬੜੀ ਸੋਚ ਸਮਝ ਕੇ ਵੋਟ ਪਾਈ ਹੈ ਕਿ ਇਸ ਹਾਲਤ ਵਿੱਚ ਇੱਥੇ ਵੋਟ ਪਾਉਣੀ ਠੀਕ ਹੈ। ਵੋਟਰ ਦੀ ਕਿਉਂ ਨਹੀਂ ਤੁਸੀਂ ਕੋਈ ਜਿਹੜੀ ਚੋਇਸ ਆ ਉਸ ਨੂੰ ਕਰਦੇ? ਦੂਜਾ, ਜੇ ਇੰਨੇ ਹੀ ਕੈਪਟਨ ਸਾਹਿਬ ਇੰਨੇ ਵੱਡੇ ਮਤਲਬ ਸੀਗੇ ਤਕੜੇ ਲੀਡਰ ਮੋਦੀ ਵਾਂਗੂ, ਤਾਂ ਫਿਰ ਆਪਣਾ ਜਿਹੜਾ ਪ੍ਰਧਾਨ ਕਿਉਂ ਹਰਵਾ ਲਿਆ? ਉੱਥੇ ਤਾਂ ਕੰਪੇਨ ਕਰਨ ਵੀ ਗਏ ਸੀ, ਉਹਨਾਂ ਨੂੰ ਤਾਂ ਚੀਫ ਮਿਨਿਸਟਰੀ ਦਾ ਗਾਂ ਦੇਣਾ ਚਾਹੁੰਦੇ ਸੀ। ਸ਼ਹਿਰਾਂ ਦੀਆਂ ਵੋਟਾਂ ਦਾ ਸੁਣ ਲਓ, ਜਿਹੜੀ ਇਹ ਗੱਲ ਕਹਿੰਦੇ ਆ ਕਿ ਇਹ ਜਿਹੜਾ ਜਿਹਦੇ ਪਿੱਛੇ ਪੈਂਦੇ ਪੈ ਜਾਂਦੇ ਆ, 20 ਨੁਕਸ ਹੋ ਸਕਦੇ ਆ ਜਿਹੜੇ ਸਿੱਧੂ ਦੇ ਵਿੱਚ, ਹੈ ਨਾ, ਨਵਜੋਤ ਸਿੱਧੂ ਦੇ ਵਿੱਚ, ਪਰ ਉਹਨੇ ਥੋੜ੍ਹੀਆਂ ਵੋਟਾਂ ਭਜਾਤੀਆਂ ਆ। ਤੁਸੀਂ ਚਾਰੇ ਸ਼ਹਿਰਾਂ 'ਚੋਂ ਤਾਂ MP ਚਾਰੇ ਕਾਂਗਰਸ ਦੇ ਜਿੱਤੇ ਕਿ ਨਹੀਂ ਜਿੱਤੇ? ਦੂਜੀ ਗੱਲ, ਜਦੋਂ ਪੋਲਰਾਈਜ਼ ਹੋਈ ਆ, ਹਿੰਦੂ ਵੋਟ ਜਿਹੜੀ ਆ ਅਰਬਨ ਵੋਟ ਆ, ਔਰ ਪੋਲਰਾਈਜ਼ ਬੜੇ ਵੱਡੇ ਪੱਧਰ 'ਤੇ ਹੋਈ ਆ, ਔਰ ਉਹਨਾਂ ਨੇ ਵੋਟਾਂ ਪਿਛਲੀ ਵਾਰੀ ਜਿਹੜੀਆਂ 77 ਵੋਟਾਂ ਆਈਆਂ, ਤੁਸੀਂ ਇਹ ਕਹਿ ਰਹੇ ਹੋ ਕਿ ਸ਼ਹਿਰੀ ਵੋਟ ਮੋਦੀ ਸਾਹਿਬ ਲੈ ਗਏ? ਬਿਲਕੁਲ ਲੈ ਕੇ ਗਏ, ਬਿਲਕੁਲ ਉਹਨਾਂ ਨੇ ਵੱਡੇ ਪੱਧਰ 'ਤੇ ਪੋਲਰਾਈਜ਼ ਕੀਤਾ। ਸੁਣ ਲਓ ਮੇਰੀ ਗੱਲ, ਮੈਂ ਲਾਸਟ ਗੱਲ ਹੀ ਕਹਿਣੀ ਆ। ਪਿਛਲੀ ਵਾਰੀ ਜਦੋਂ ਆਪ ਦੀ ਚੜ੍ਹਾਈ ਸੀ, ਆਪ ਨੂੰ ਰੋਕਣ ਲਈ
हिंदू वोट ने कांग्रेस नूं पाया तां 70 आ गए ते इहदे 58 55 तो नहीं गां इन्हां नूं कंपनियां लगियां सी कांग्रेस नूं भी असीं किवें ऐतकी कांग्रेस लियावांगे इन्हां नूं तो हैरानी होई कि 70 कित्थों आ गईआं बाद 'च 78 आ गईआं वो उन्हां हालातां 'च आईआं जदों हुण जिहड़ी दिल्ली दी सरकार बणी जदों मोदी ने अपना जलवा दिखाया तो वह लोग उधर नूं चले गए जिथों आए सीगे इह उहनूं सिद्धू नूं एवें ना स्केप गोट बनाई जाओ हरजिंदर जी भाजी सवाल यह है पंजाब विच हिंदू सिख वोट वाला ध्रुवीकरण होया पोलराइजेशन हुई है देखो ये डिबेटेबल है गल अगे आएगी क्योंकि मैं पहला भी किसी चैनल से उत्थे भी इस तरह का इशू आया सी इंडिविजुअल एक छोटी जी राय देना जे तुसी सहमत हो तां या नहीं है तां जिथे मनोरिटीज मजोरिटी च है जिहड़ी स्टेट च जिथे मनोरिटीज मजोरिटी च है गल हो रही सी केरला ते पंजाब दी जिहड़ियां दो स्टेटां जो देश दा मूड सी उहदे तों खिलाफ गईआं तो केरला दे विच भी शायद मनोरिटीज़ कुछ मजोरिटी च है और पंजाब दे विच भी मनोरिटीज़ कुछ मजोरिटी च है कोई ए कारण तो नहीं बनया आप बरगाड़ी का नाँ लई जाइए आप कुछ होर कारण लईए कुछ ए तो नहीं सी जिहड़ा साडा रूरल फोक सीगा उन्हां दे विच किसे तरह की कि मनोरिटीज़ च थोड़ा जिहा इनसिक्योरिटी वाली गल फैलाती होवे कांग्रेस वालियां ने या किसी ना किसी वेले कोई गल ऐसी आ गई उसनू सोच के कुछ ए डिबेटेबल है मैं एक गल प्रेस साहब ने की मैं उस तो अगे थोड़ी जी गल करे किसी होर चैनल ते भी हो रही थी ये मेरी परसनल एक वो है मेरी पार्टी बिल्कुल गलत गल कह रहे हैं कोई इत्थे पोलराइजेशन नहीं हुई बाकी जिहड़े हैगा देखो जिहड़ा हुण इत्थे कोई डिबेट च आया उहने आपके कोई गल तां करनी होई है उन्होंने हुण होर तर्क छड़ता प्रेस साहब ने इदां दी कोई गल नहीं हुई कोई पोलराइजेशन वाली गल नहीं सी इह जिहड़ी दीपा जी दे के गए ने तर्क तमिलनाडु दे विच वी जिहड़ी वोट हैगी आ उह उह नहीं है उत्थे कोई मनोरिटी मजोरिटी वाला रौला नहीं हैगा तमिलनाडु तुसीं तमिलनाडु दे विच भी जिहड़ा हैगा सरकार देश दे उल्ट फतवा आया उत्थे भी एक सीट बीजेपी को सी वह भी वह हार गए इस करके मजोरिटी का रौने कोई नहीं तमिल लोग ने वही हिंदू ने इस करके इदा की कोई ओही गल नहीं दूजी गल जी ये गल कर देना मैं वैसे भी मैं एक गल का जवाब देना बार बार एक गल आती होंगी है भी वह तो जी जिमें आम आदमी पार्टी वालों भी आँदी है हूँ प्रेस साहब ने भी वह गल उठाई है भी हिंदू वोट जी उस टाइम के उत्ते चली गई जिहड़ियां हिंदू सीटां सी मैं तुहानूं गिणा दिंदा मानसा हिंदू बहुगिणती सीट है और हिंदू भी उत्थे ओह है जिहड़ा कि असली जिहनूं ओह कहिंदे हैगे बाणियां ते खत्री इदां ही मौड़ है इदां ही बटलाडा है ये सीटां सी जिहड़ियां और उत्थे बठिंडा सी बठिंडे दे विच सिर्फ 2-3 हज़ार 4 हज़ार वोटां ते फर्क नाल सीगा आम आदमी पार्टी का आम आदमी पार्टी नूं उस टाइम भी वोटां पड़ियां ने ठीक है जो पोलीटल पार्टियां ने किसी एक रूट बनाना हुंदा है भी असीं इहदे विचों निकलना है और निकलने वास्ते कोई ना कोई तर्क बना लैंदे ओए तर्क ने सिर बनाए और जिहड़ी दूजी एक मिनट साहब दूजी गल जिहड़ी अकाली दल गल्लां करदा भी इह तां जी हुण मनोरिटी होगी मजोरिटी होगी भी तुहाडियां दो सीटां ते क्यों नहीं होई ठीक है भी अज यह दो सीटां वड़ा के भंगड़े ते गिद्दे पा रहे ने और सारी पार्टी हरा ली सिर्फ एक परिवार जित के वह आपदे आप नूं बड़ा सोचदे भी असीं कद्दू च तीर मार लिया एक देखो इन्हां नूं इह गल दा मुलांकण करना चाहिए इहनां दी पार्टी कित्थे गई सारी दी सारी इस करके सारी पार्टी इहनां दी हार गई और इक दूजी इक गल होर इह कहिंदे आ साडा वोट शेयर वध गया 20% वोट वोट परसेंटेज घट खिसकी है आम आदमी पार्टी की उहदे चों इन्हां नूं अकाली दल नूं 1% मिली है 1% ये आपका इस गल का मुलांकन कर लेने कहते 10% वध गई 1% मिली है इन्हां नूं 1.2% वोट इन्हां दा शेयर वधिया 26 तों 27 पॉइंट कुछ ते आए ने यह 10% वधाई जांदे सी एवें झूठे इत्थे दलीलां कोई फायदा नहीं है जतार सिंह जिहड़ा ਤੁਹਾਨੂੰ ਕੀ ਲੱਗਦਾ ਪੰਜਾਬ ਦੇ ਨਤੀਜੇ ਕਿਹੜੀ ਕਿਹੜਾ ਵੋਟ ਬੈਂਕ ਇੱਧਰ ਉੱਧਰ ਹੋਇਆ ਕਿਹੜੀ ਕਿਹੜੀ ਧਰਮ ਦੀ ਸਿਆਸਤ ਹੋਈ ਹੈ ਤੁਹਾਨੂੰ ਵੀ ਇਉਂ ਲੱਗਦਾ ਜੋ ਇਹਨਾਂ ਨੂੰ ਖਦਸ਼ੇ ਹੈਗੇ ਦੋਨਾਂ ਪਾਰਟੀਆਂ ਨੂੰ ਦੇਖੋ ਦੋ ਸੀਟਾਂ ਵੀ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀਆਂ ਉਹ ਪਟਿਆਲਾ ਬਠਿੰਡਾ ਅਤੇ ਫਿਰੋਜ਼ਪੁਰ ਇਹ ਤਾਂ ਇੱਕ ਪੈਕੇਜ ਅੰਡਰ ਦੀ ਟੇਬਲ ਪੈਕੇਜ ਸੀਗਾ ਕੈਪਟਨ ਅਮਰਿੰਦਰ ਸਿੰਘ ਜੀ ਦਾ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਯਸ ਅਸੀਂ ਤਾਂ ਪਹਿਲਾਂ ਹੀ ਕਹਿਤਾ ਸੀਗਾ ਹਾਂਜੀ ਅਤੇ ਬਾਕੀ ਮੈਂ ਪਹਿਲਾਂ ਹੀ ਗੱਲ ਕਰਤੀ ਆ ਮਾਲੀ ਜੀ ਨੇ ਬਿਲਕੁਲ ਕਲੀਅਰ ਕੱਟ ਦੱਸਤਾ ਵੀ ਮੁੱਦਿਆਂ 'ਤੇ ਇਹ ਤਾਂ ਇਲੈਕਸ਼ਨ ਹੀ ਬਿਲਕੁਲ ਡਿਫਰੈਂਟ ਹੋਈ ਆ ਬਿਲਕੁਲ ਸਾਰਾ ਕੁਛ ਮੁੱਦਿਆਂ ਵਾਲੀ ਜਾਂ ਲੋਕਾਂ ਦੇ ਮਸਲਿਆਂ ਵਾਲੀ ਤਾਂ ਗੱਲ ਹੀ ਨਹੀਂ ਹੋਈ ਸੋ ਉਸ ਹਿਸਾਬ ਨਾਲ ਯੈਸ ਪੋਲਰਾਈਜੇਸ਼ਨ ਵੀ ਹੋਈ ਆ ਮੈਂ ਚਲੋ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਗੁਰਦਾਸਪੁਰ ਦੀ ਇਗਜ਼ਾਮਪਲ ਦੇ ਦਿੰਦਾ ਸੁਨੀਲ ਜਾਖੜ ਜੀ ਦੱਸੋ ਇੱਕ ਦਿਨ 14 ਦਿਨ ਪਹਿਲਾਂ ਇੱਕ ਵਿਅਕਤੀ ਲਿਆ ਤਾ ਜਿਹਨੂੰ ਪੰਜਾਬ ਦਾ ਵੀ ਪੰਜਾਬ ਦੇ ਗੁਰਦਾਸਪੁਰ ਦਾ ਤਾਂ ਕੀ ਪਤਾ ਹੋਣਾ ਪੰਜਾਬ ਦੇ ਇੱਕ ਵੀ ਮੁੱਦੇ ਦਾ ਨਹੀਂ ਪਤਾ ਪੱਤਰਕਾਰਾਂ ਤੋਂ ਉਹ ਛਿਪਦੇ ਰਹੇ ਆ ਸਾਰਾ ਕੁਛ ਉਹ ਸੁਨੀਲ ਜਾਖੜ ਜੀ ਨੂੰ ਹਰਾ ਕੇ ਵਾਪਸ ਬੰਬੇ ਚਲੇ ਗਏ ਦੇਖੋ ਸਿਆਸਤ
देखो पार्लीमेंटेरियन पार्लीमेंटेरियनिज्म कित्थे गया, कित्थे गई सियासत। इहदा मतलब किसे भी बंदे नूं तुसीं मतलब डाउन करना है तो उन्हें इस तरह मतलब सियासत दे विच गुरदासपुर तुसीं नहीं कोशिश कीती पॉलिटिशियन दी नहीं सगड़ा साहब असीं देखो इदां ना करया करो तुसीं मीटिंगां च बैठदे हो जदों इह सीटां डिवाइड हुंदियां सीगियां तुसीं मेरी किस तरह फाउल खेड के मतलब एक तरह फाउल है। भगवंत मान जी कित्थों आए सी बॉम्बे तो आए तो उस स्टेज तो ही बड़े बड़े कलाकार आंदे जिहड़े बड़े अच्छे कामयाब हुंदे आ। विनोद खन्ना चार वारी जित्ते आ, की कहोगे तुसीं पंजाब नूं मुद्दिआं दी लोड़ है? ओसे सीट तों विनोद खन्ना चार वारी जित्ते आ। इक लाइन दा जवाब, सन्नी देओल जी बॉम्बे छड के जां फिल्मां छड के सियासत ज्वाइन नहीं कीती उहनां ने? भगवंत मान जी ने सारा कुछ छड के सियासत ज्वाइन कीती आ। घुग्गी जी ने पॉलिटिक्स छड के फिर वापस चले गए। उस विनोद खन्ना जी यहीं आए सी, विनोद खन्ना जी आए सी, स्टे कीते सी, चार बारी पार्लियामेंट दे मेंबर रहे। एक मिनट प्लीज, पंजाब दे पंजाब दे बारे जो माली जी ने गल कीती है ना, मनजीत सिंह ने एक तर्क दिता कि एक कैप्टन साहब दे गुणगान ना गाउण क्योंकि पंजाबियों कोले होर कोई बदल नहीं हैगा सीगा। इस सवाल का जवाब की दोगे? नहीं देखो गल ठीक है, भी पंजाब आ जिहड़ा बदल चाहुंदा। देखो एक 2014 दे विच ਪੰਜਾਬੀਆਂ ਨੂੰ ਇੱਕ ਸੁਪਨਾ ਦਿਖਾਇਆ ਜਿਹਨੂੰ ਆਮ ਆਦਮੀ ਪਾਰਟੀ ਦਾ ਸੁਪਨਾ ਕਹਿੰਦੇ ਆ। ਉਹ ਸੁਪਨਾ ਕੋਈ ਜਾਲੀ ਸੁਪਨਾ ਨਹੀਂ ਸੀ। ਜੋ ਕੁਛ ਉਹਨਾਂ ਨੇ ਵਿਖਾਇਆ ਵੀ ਸਾਡੀ ਪੋਲਿਟਿਕਸ ਕਹੀ ਜੀ ਹੋ ਗਈ, ਕਿਵੇਂ ਸਵਰਾਜ ਹੋਊ, ਫੰਡਾਂ 'ਚ ਪਾਰਦਰਸ਼ਤਾ ਹੋਊ, ਲੋਕਾਂ ਦੀ ਫੈਸਲੇ ਲੈਣ ਦੀ ਪ੍ਰਕਿਰਿਆ 'ਚ ਪੁਗਤ ਹੋਊ, ਜਿਹੜੇ ਲੀਡਰ ਨੇ ਉਹ ਸੇਵਾਦਾਰ ਹੋਣਗੇ, ਜੋ ਉਹਨਾਂ ਨੇ ਸਿਧਾਂਤ ਸਾਹਮਣੇ ਲੈ ਕੇ ਆਏ, ਲੋਕਾਂ ਨੂੰ ਇਹ ਲੱਗਿਆ ਵੀ ਇਹ ਗੱਲਾਂ ਦੀ ਸਿਆਸਤ ਦੇ ਵਿੱਚ ਲੋੜ ਆ ਤਾਂ ਕਿ ਸਿਆਸਤ ਬਦਲੀ ਜਾਵੇ, ਤਾਂ ਕਿ ਜਿਹੜੇ ਲੀਡਰ ਨੇ ਜਿਹੜੇ ਆਮ ਲੋਕਾਂ ਦੀ ਕਿਤੇ ਨਾ ਕਿਤੇ ਸੁਣਵਾਈ ਹੋਵੇ। ਲੋਕਾਂ ਨੇ ਉਹ ਸੁਪਨੇ ਨੂੰ ਹੁੰਗਾਰਾ ਦਿੱਤਾ, ਪਰ ਉਹ ਸੁਪਨਾ ਦਿਖਾਉਣ ਵਾਲਿਆਂ ਨੇ ਉਹ ਸੁਪਨਾ ਕਤਲ ਕੀਤਾ, ਲੋਕਾਂ ਨੇ ਤਾਂ ਕੀਤਾ ਨਹੀਂ ਨਾ ਜੀ। ਇਸੇ ਕਰਕੇ ਉਹ ਸੁਪਨੇ ਤੋਂ ਭੱਜੇ ਹੋਏ ਪੰਜਾਬੀਆਂ ਨੇ ਪੀਡੀਏ ਦੇ ਸੁਪਨਿਆਂ ਨੂੰ ਨਹੀਂ ਮੰਨਿਆ। ਨਹੀਂ, ਪੀਡੀਏ ਦਾ ਸੁਪਨਾ ਕੀ ਹੈ ਜੀ? ਪੀਡੀਏ ਦੀ ਸਮੱਸਿਆ ਇਹ ਆ ਵੀ ਨਾ ਤਾਂ ਉਹਨੇ ਆਪਦੇ ਸੁਪਨੇ ਨੂੰ ਗ੍ਰਹਿਣ ਕੀਤਾ, ਜਾਂ ਤਾਂ ਉਹ ਇਹ ਪੋਜੀਸ਼ਨ ਲੈਂਦੇ ਨਾ ਵੀ ਆਪ ਦਾ ਸੁਪਨਾ ਜਿਹੜਾ ਉਹਦਾ ਸੱਚ ਆ ਉਹ ਸਾਡੇ ਕੋਲ ਆ, ਜਿਹੜਾ ਉਹ ਸੁਪਨੇ ਦੇ ਵਿੱਚ ਨਹੀਂ ਹੈ, ਫੈਡਰਲ ਇੰਡੀਆ ਨਹੀਂ ਹੈ, ਪੰਜਾਬ ਨੂੰ ਖੁਦਮੁਖਤਿਆਰੀ ਦੀ ਗੱਲ ਨਹੀਂ ਹੈ, ਪੰਜਾਬ ਨਾਲ ਜਿਹੜੇ ਪਾਣੀਆਂ ਰਾਜਧਾਨੀ ਅਤੇ ਇਲਾਕਿਆਂ ਦੇ ਵਿਤਕਰੇ ਕੀਤੇ ਨੇ ਉਹ 'ਚ ਨਹੀਂ, ਉਹ ਅਸੀਂ ਸ਼ਾਮਿਲ ਕਰਦੇ ਹਾਂ। ਨਾ ਤਾਂ ਤੁਸੀਂ ਨਵਾਂ ਸੁਪਨਾ ਦਿਖਾਇਆ, ਨਾ ਜਿਹੜੇ ਸੁਪਨੇ ਨਾਲ ਪੰਜਾਬੀਆਂ ਨੇ ਕੇਰਾ ਆਪਦੇ ਆਪ ਨੂੰ ਜੋੜ ਲਿਆ ਸੀ, ਨਾ ਉਹਨੂੰ ਰਿਵਾਈਵ ਕੀਤਾ। ਇਸ ਕਰਕੇ ਜਿਹੜਾ ਪੀਡੀਏ ਆ ਉਹ ਇੱਕ ਬਦਲ ਬਣਨ ਦੀ ਥਾਂ ਕੁਛ ਬੰਦਿਆਂ ਦੀ ਅਟਰੈਕਸ਼ਨ ਬਣ ਗਿਆ, ਇੱਕ ਸਮੂਹ ਦੇ ਤੌਰ 'ਤੇ ਨਹੀਂ ਉੱਭਰ ਸਕਿਆ। ਠੀਕ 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 ਹੈ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਗੱਲ ਸੁਪਨਿਆਂ ਦੀ ਹੋ ਰਹੀ ਹੈ, ਮਾਲੀ ਸਾਹਿਬ ਨੇ ਸੁਪਨਿਆਂ ਦੀ ਗੱਲ ਕੀਤੀ ਹੈਗੀ, ਮੈਂ ਸਵਾਲ ਇੱਕੋ ਪੁੱਛੂੰਗਾ ਕਿ ਪੰਜਾਬ ਦੇ ਸੁਪਨੇ ਕਿਵੇਂ ਸਾਕਾਰ ਹੋਣਗੇ? ਪੰਜਾਬ ਨੂੰ ਸੁਪਨੇ ਦਿਖਾਉਣ ਵਾਲੇ ਆਪਣੇ ਸੁਪਨੇ ਕਈ ਸਾਕਾਰ ਕਰ ਚੁੱਕੇ ਆ, ਕਈ ਪੰਜਾਬ ਦੇ ਵਿੱਚੋਂ ਭੱਜ ਚੁੱਕੇ ਆ ਇਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਵਾਲੇ, ਪਰ ਸਵਾਲ ਇਹ ਹੈਗਾ ਪੰਜਾਬ ਦੇ ਸੁਪਨੇ ਆ ਜਿਹੜੇ ਉਹਨਾਂ ਨੂੰ ਖੰਭ ਕੌਣ ਲਾਵੇਗਾ? ਸਵਾਲ ਇਹੀ ਆ, ਹੁਣ ਕੀ ਚਾਹੁੰਦਾ ਹੈ ਪੰਜਾਬ? ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ। ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਲੋਕ ਸਭਾ ਚੋਣਾਂ ਦੇ ਨਤੀਜੇ ਪੰਜਾਬ ਦੀ ਸਿਆਸਤ ਲਈ ਕਿਹੜਾ ਲਾਂਘਾ ਖੋਲ੍ਹਣਗੇ? ਇਹ ਲਾਂਘੇ ਦੀ ਗੱਲ ਵਾਰ ਵਾਰ ਹੋ ਰਹੀ ਹੈ, ਇਸ ਲਾਂਘੇ ਬਾਰੇ ਮੈਂ ਜ਼ਿਕਰ ਜ਼ਰੂਰ ਕਰੂੰਗਾ। ਰੋਪੜ ਸਾਹਿਬ, ਪੰਜਾਬ ਦੇ ਸੁਪਨੇ ਤੁਹਾਨੂੰ ਪਤਾ? ਨਹੀਂ, ਬਿਲਕੁਲ ਪਤਾ, ਪਰ ਪਹਿਲਾਂ ਮੈਂ ਨਾ ਇੱਕ ਅੱਧੀ ਗੱਲ ਕਲੈਰੀਫਾਈ ਜ਼ਰੂਰ ਕਰਨੀ ਚਾਹੂੰਗਾ, ਜਿਹੜੀ ਕਿ ਇੱਧਰੋਂ ਖਾਸ ਕਰਕੇ ਆਮ ਆਦਮੀ ਪਾਰਟੀ ਵਾਲੇ ਵੱਲੋਂ ਆਈ ਹੈ ਵੀ ਕਈ ਪੈਕੇਜ ਸੀਗਾ। ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਇਹ ਕਿਸ ਗੱਲ ਦਾ ਪੈਕੇਜ ਮੰਗ ਰਹੇ? ਇਹ ਪੈਕੇਜ ਨੂੰ ਛੱਡੋ, ਮੈਂ ਪੰਜਾਬ ਦੇ ਲਈ ਵਿਸ਼ੇਸ਼ ਪੈਕੇਜ ਨਹੀਂ ਮੁੱਦਿਆ ਦੇ। ਨਹੀਂ ਉਹ ਪੰਜਾਬ ਦਾ ਛੱਡੋ ਦੇਖੋ, ਕੇਪੀ ਜੀ ਨਹੀਂ, ਇਹ ਬਹੁਤ ਵੱਡਾ ਡਿਬੇਟ ਹੋ ਚੁੱਕੀ ਹੈ ਰੋਪੜ ਸਾਹਿਬ, ਬਹੁਤ ਵੱਡਾ ਡਿਬੇਟ ਹੋ ਚੁੱਕੀ ਹੈ। ਰੱਖੜਾ ਸਾਹਿਬ ਆਪਦੀ ਕੌਨਸਟੀਚੂਐਂਸੀ 12,000 ਤੇ ਹਾਰਦੇ ਆ, ਕੀ ਰੱਖੜਾ ਸਾਹਿਬ ਜਾਣਬੁੱਝ ਕੇ ਹਾਰ ਗਏ ਆਪਦੀ ਕੌਨਸਟੀਚੂਐਂਸੀ 12,000? ਛੱਡੋ ਰੋਪੜ ਸਾਹਿਬ, ਅਕਾਲੀ ਦਲ ਦਾ ਇੱਕ ਐਮਐਲਏ ਸੀਗਾ ਡੇਰਾ ਬਸੀ ਤੋਂ, ਉੱਥੋਂ ਸੀ 17,000 ਤੇ ਹਾਰੇ। ਅਸੀਂ ਦਰਸ਼ਕਾਂ ਨੂੰ ਕੀ ਦੇ ਰਹੇ ਕਹਿ ਸਕਦੇ ਵੀ ਨਹੀਂ? ਰੋਪੜ ਸਾਹਿਬ ਛੱਡੋ ਛੱਡੋ ਛੱਡੋ, ਇਸ ਗੱਲ ਨੂੰ ਛੱਡ ਦੋ ਨਾ, ਮੈਂ ਪੰਜਾਬ ਦੇ ਲਈ ਵਿਸ਼ੇਸ਼ ਪੈਕੇਜ ਦੀ ਗੱਲ ਕਰ ਰਿਹਾ। ਵਿਸ਼ੇਸ਼ ਪੈਕੇਜ ਲੈ ਕੇ ਆਉਂਗੇ ਤੁਸੀਂ ਕਿ ਨਹੀਂ? ਲਿਆ ਸਕਦੇ ਕਿ ਨਹੀਂ ਲਿਆ ਸਕਦੇ? ਮੈਂ ਕਹਿੰਦਾ ਜੀ, ਅਸੀਂ ਆਪਣੇ ਵੱਲੋਂ ਪਹਿਲਾਂ ਵੀ ਦੱਸਦੇ ਹਾਂ, ਤੁਹਾਨੂੰ ਮੁੱਢ ਤੋਂ ਇਹ ਗੱਲਾਂ ਕੋਸ਼ਿਸ਼ਾਂ ਕਰ ਰਹੇ ਹਾਂ। ਪੰਜਾਬ ਦਾ ਜਿਹੜਾ ਸਾਡਾ ਮੁੱਖ ਮੰਤਰੀ ਹੈ ਉਹ ਘੱਟੋ ਘੱਟ 10 ਵਾਰੀ ਪ੍ਰਾਈਮ ਮਿਨਿਸਟਰ ਜਦੋਂ ਯੂਪੀਏਸੀ ਉਦੋਂ ਨਹੀਂ ਲਿਆ ਸਕਦੇ ਰੋਪੜ ਸਾਹਿਬ, ਆਪਾਂ ਕਿਉਂ ਆਪੇ ਉਹ ਦਾਅਵੇ ਕਰਦੇ ਆ? ਮੈਂ ਕਹਿੰਦਾ ਜੀ, ਜਦੋਂ ਯੂਪੀਏਸੀ ਉਦੋਂ ਤੁਸੀਂ ਹੁਣ ਤੇ ਫੰਡ ਤੇ ਉਦੋਂ ਦੇ ਫੰਡ ਦੀ ਗੱਲ ਕਰ ਲਓ, ਪੰਜਾਬ ਨੂੰ ਮੈਕਸਿਮਮ ਫੰਡਸ ਆਏ ਨੇ, ਹੁਣ ਤਾਂ ਸਾਡੇ ਫੰਡ ਖੋਲੇ
ਵਿਸ਼ੇਸ਼ ਪੈਕੇ ਪੰਜਾਬ ਲਈ ਪੰਜਾਬ ਵਾਰ ਵਾਰ ਮੰਗਦਾ ਕਿ ਜਿਹੜਾ ਕਾਲਾ ਦੌਰ ਅਸੀਂ ਹਟਾਇਆ ਹੈਗਾ ਜਿਹੜਾ ਸਾਡੇ ਤੇ ਕਰਜ਼ਾ ਹੈਗਾ ਉਸ ਨੂੰ ਕਿਵੇਂ ਨਾ ਕਿਵੇਂ ਘਟਾਇਆ ਜਾਵੇ ਕਿਵੇਂ ਨਾ ਕਿਵੇਂ ਮੁਕਤ ਕੀਤਾ ਜਾਵੇ ਦੇਖੋ ਜੀ ਮੈਂ ਤੁਹਾਨੂੰ ਇਹੀ ਕਿਹਾ ਵੀ ਪੰਜਾਬ ਦੇ ਜਦੋਂ ਤੁਸੀਂ ਦੁੱਖਾਂ ਨੂੰ ਸਮਝੋਗੇ ਪੰਜਾਬ ਦੇ ਖਾਤਰ ਤੁਸੀਂ ਲੜੋਗੇ ਪ੍ਰਾਪਤੀ ਤੁਸੀਂ ਤਾਂ ਹੀ ਕਰੋਗੇ ਨਾ ਜੀ ਜਦੋਂ ਤੁਸੀਂ ਪੰਜਾਬ ਦੇ ਹਿੱਤਾਂ ਖਾਤਰ ਤਾਂ ਲੜਦੇ ਨਹੀਂ ਤੁਸੀਂ ਪੰਜਾਬ ਆਰਥਿਕ ਤੌਰ 'ਤੇ ਕੰਗਾਲ ਹੋਇਆ ਪਿਆ ਇਹਦਾ ਮੁੱਦਾ ਤੁਹਾਡੇ ਕੋਲ ਨਹੀਂ ਪੰਜਾਬ ਦੇ ਸਾਧਨ ਲੁੱਟੇ ਗਏ ਇਹਦਾ ਮੁੱਦਾ ਤੁਹਾਡੇ ਕੋਲ ਨਹੀਂ ਪੰਜਾਬ ਦੀ ਖੇਤੀ ਤਬਾਹ ਹੋ ਗਈ ਇਹਦਾ ਮੁੱਦਾ ਤੁਹਾਡੇ ਕੋਲ ਨਹੀਂ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਇਹਦਾ ਮੁੱਦਾ ਤੁਹਾਡੇ ਕੋਲ ਨਹੀਂ ਪੰਜਾਬ ਦਾ ਨੌਜਵਾਨ ਵਿਦੇਸ਼ਾਂ ਨੂੰ ਭੱਜ ਰਿਹਾ ਰੁਜ਼ਗਾਰ ਦੇ ਮੌਕੇ ਨਹੀਂ ਇਹਦਾ ਮੁੱਦਾ ਤੁਹਾਡੇ ਕੋਲ ਨਹੀਂ ਜੋ ਵਾਅਦੇ ਮੋਦੀ ਸਾਹਿਬ ਨੇ ਕੀਤੇ ਸੀ ਨਾ ਤਾਂ ਉਹਤੇ ਚੋਣ ਲੜੀ ਗਈ ਆ ਜੋ ਵਾਅਦੇ ਕੈਪਟਨ ਸਾਹਿਬ ਨੇ ਕੀਤੇ ਸੀ ਨਾ ਉਹਤੇ ਚੋਣ ਲੜੀ ਗਈ ਆ ਆਊਟ ਕਿਵੇਂ ਹੋ ਗਏ ਮਾਲੀ ਸਾਹਿਬ ਆਊਟ ਇਸ ਕਰਕੇ ਹੋਣਗੇ ਜੀ ਤੁਸੀਂ ਉਹ ਤਾਂ ਕਰਤੇ ਰਾਸ਼ਟਰਵਾਦ ਦੀ ਨੇਰੀ ਨੇ ਪੰਜਾਬ ਦੇ ਮੁੱਦੇ ਕਰਤੇ ਇੱਕ ਇਹਨਾਂ ਨੇ ਬੇਅਦਬੀ ਲੈ ਲਈ ਦੂਜੇ ਪਾਸੇ ਉਹਨਾਂ ਨੇ ਲੈ ਲਿਆ ਇਹਨੇ ਪੰਜਾਬ ਦੇ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ ਚੋਣ ਮੈਨੀਫੈਸਟੋ ਵਾਲੇ ਵਾਅਦੇ ਪੂਰੇ ਨਹੀਂ ਕੀਤੇ ਪਰ ਇਹ ਲੋਕ ਸਭਾ ਦੀ ਲੜਾਈ ਦਾ ਮੁੱਦੇ ਕਿਵੇਂ ਬਣ ਗਏ ਜੀ ਇਹ ਪੰਜਾਬ ਦੇ ਸਿਆਸਤਦਾਨ ਨੇ ਜਿਹੜੇ ਪੰਗੂ ਸਿਆਸਤਦਾਨ ਨੇ ਮਾਨਸਿਕ ਤੌਰ 'ਤੇ ਗੁਲਾਮ ਨੇ ਬੌਧਿਕ ਤੌਰ 'ਤੇ ਗੁਲਾਮ ਨੇ ਜਿਹਦੇ ਕਰਕੇ ਇਹ ਉਸੇ ਰਾਸ਼ਟਰਵਾਦੀ ਜਾਲ 'ਚ ਵੀ ਫਸਦੇ ਨੇ ਅਤੇ ਪੰਜਾਬ ਦੇ ਹਿੱਤਾਂ ਨੂੰ ਬੇਦਾਵਾ ਦਿੰਦੇ ਨੇ ਮਾਲੀ ਸਾਹਿਬ ਤੁਸੀਂ ਇਹ ਗੱਲ ਕਹਿ ਸਕਦੇ ਹੋ ਬੌਧਿਕ ਤੌਰ 'ਤੇ ਕੰਗਾਲ ਹੈ ਮੈਂ ਇਸ ਨੂੰ ਦੂਜੇ ਤਰੀਕੇ ਨਾਲ ਜੇ ਪੁੱਛਾਂ ਉਹ ਬੌਧਿਕ ਤੌਰ 'ਤੇ ਜ਼ਿਆਦਾ ਚਲਾਕ ਹੈ ਫਿਰ ਨਹੀਂ ਨਹੀਂ ਬੌਧਿਕ ਤੌਰ 'ਤੇ ਚਲਾਕ ਨਹੀਂ ਇਹ ਆਪਣੀ ਚਮੜੀ ਵਿੱਚ ਆਉਂਦੇ ਨੇ ਜੀ ਤੁਸੀਂ ਮੇਰੀ ਗੱਲ ਸੁਣੋ ਨਹੀਂ ਇਹ ਨਿੱਜੀ ਹਿੱਤਾਂ ਲਈ ਲੜਦੇ ਤੁਸੀਂ ਮੇਰੀ ਗੱਲ ਸੁਣੋ ਆ ਸਾਰੀਆਂ ਪਾਰਟੀਆਂ ਬੈਠੀਆਂ ਨੇ ਸਾਰਿਆਂ ਦੀ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਪੋਜੀਸ਼ਨ ਆ ਵੀ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ ਆ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਉਹਨਾਂ ਦੀ ਅਗਰਾਹੀ ਕਰਾਓ ਇਹ ਮੁੱਦਾ ਕਿਉਂ ਨਹੀਂ ਬਣਾ ਰਿਹਾ ਜੀ ਕਿਉਂ ਕੋਈ ਕਿਸਾਨ ਯੂਨੀਅਨ ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਨਹੀਂ ਕਰ ਰਹੀ ਜੀ ਡਰ ਲੱਗਦਾ ਵੀ ਸਾਨੂੰ ਦੇਸ਼ ਵਿਰੋਧੀ ਕਹਿ ਦੇਣਗੇ ਵਾਹਗਾ ਬਾਰਡਰ ਖੋਲ੍ਹੇ ਬਿਨਾਂ ਪੰਜਾਬ ਦੇ ਵਪਾਰ ਨੂੰ ਹੁਲਾਰਾ ਕਿਵੇਂ ਮਿਲੂ ਜੀ ਇਹ ਦੱਸ ਦੇਣ ਜਦੋਂ ਤੱਕ ਪੰਜਾਬ ਦਾ ਪਾਣੀ ਆ ਜਿਹੜਾ ਪੰਜਾਬ ਦੀਆਂ ਲੋੜਾਂ ਪੂਰੀਆਂ ਕਰਨ ਤੋਂ ਬਾਅਦ ਮੈਂ ਕਹਿੰਦਾ ਤੁਸੀਂ ਦੇ ਦਿਓ ਪੰਜਾਬ ਨੂੰ ਤੁਸੀਂ ਤੀਜੀ ਪਰਤ 'ਤੇ ਪਾਣੀ ਖੋਲ੍ਹਿਆ ਜੀ ਉਹਦਾ ਬੋਰ ਮੱਛੀ ਮੋਟਰਾਂ ਲਾ ਲਾ ਕਿਸਾਨ ਇੱਕ ਬੋਰ ਲਾ ਕੇ ਦੂਜਾ ਬੋਰ ਲਾਇਆ ਕਿਸਾਨ ਨੇ ਮਾਨਸਾ 'ਚ ਪਹਿਲਾਂ ਸੜਾਕਾ ਪੈ ਗਿਆ ਬੋਰ ਇਕੱਠਾ ਹੋ ਗਿਆ ਜਾ ਕੇ ਰੇਲ ਦੇ ਸਾਹਮਣੇ ਖੁਦਕੁਸ਼ੀ ਕਰ ਲਈ ਤੁਸੀਂ ਜਦੋਂ ਪੰਜਾਬ ਨੂੰ ਸੰਬੋਧਿਤ ਨਹੀਂ ਹੋ ਰਹੇ ਇਸੇ ਕਰਕੇ ਉੱਥੇ ਵੀ ਇਕੱਠੇ ਨਹੀਂ ਲੜਾਈ ਲੜਦੇ ਤੁਸੀਂ ਦੇਖੋ ਜੀ ਦੱਖਣੀ ਸੂਬੇ ਨੇ ਕਰਨਾਟਕ ਦੀ ਗੱਲ ਆ ਗਈ ਕਿਸੇ ਹੋਰ ਦੀ ਗੱਲ ਆ ਗਈ ਪਾਰਟੀਆਂ ਉਡਾਤੀ ਉਹਨਾਂ ਨੇ ਸਾਰੇ ਇਕੱਠੇ ਲੜੇ ਵੀ ਪੰਜਾਬ ਸਾਡੇ ਸੂਬੇ ਦਾ ਪਾਣੀ ਕਿਵੇਂ ਚੱਲਿਆ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਮਾਲੀ ਸਾਹਿਬ ਪੰਜਾਬ ਦੇ ਹਿੱਤਾਂ ਨੂੰ ਇਹ ਨਹੀਂ ਪਰਨਾਏ ਹੋਏ ਇਹ ਸਿਆਸਤਦਾਨ ਆ ਜਿਹੜੇ ਇਹ ਕੁਰਸੀ ਨੂੰ ਪਰਨਾਏ ਹੋਏ ਨੇ ਪੰਜਾਬ ਦੇ ਹਿੱਤਾਂ ਖਾਤਰ ਮੇਰੀ ਗੱਲ ਸੁਣੋ ਦੀ ਪੰਜਾਬ ਖਾਤਰ ਪੈਕੇਜ ਇਕੱਲੇ ਕਾਂਗਰਸੀ ਕਿਉਂ ਲਿਆਉਣ ਆਪ ਵਾਲੇ ਕਿਉਂ ਨਾਲ ਲੱਗਣ ਅਕਾਲੀ ਕਿਉਂ ਨਾਲ ਲੱਗਣ ਭਾਜਪਾ ਕਿਉਂ ਨਾਲ ਲੱਗਣ ਜੀ ਇਹ ਇਕੱਠੇ ਹੋ ਸਕਦੇ ਆ ਇਕੱਠੇ ਹੋ ਸਕਦੇ ਜੇ ਪੰਜਾਬ ਦੇ ਪੁੱਤ ਬਣਨਗੇ ਜੇ ਪੰਜਾਬ ਦੇ ਇਸ਼ੂ ਨੂੰ ਸੰਬੋਧਿਤ ਹੋਣਗੇ ਜੇ ਇਹਨਾਂ ਨੂੰ ਇਹ ਆ ਵੀ ਵੋਟਾਂ ਕਿਵੇਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਇੱਕ ਦੂਜੇ ਨੂੰ ਠਿੱਬੀ ਕਿਵੇਂ ਲਾਈ ਜਾ ਸਕਦੀ ਆ ਸਰਕਾਰ ਨੂੰ ਸਾਹ ਕਿਵੇਂ ਦਵਾਏ ਜਾ ਸਕਦੇ ਆ ਫਿਰ ਨਾ ਇਹ ਪਹਿਲਾਂ ਇਕੱਠੇ ਹੋਇਆ ਨਾ ਹੁਣ ਹੋਣਗੇ ਇੱਕ ਦੂਜੇ ਨੂੰ ਮਖੌਲ ਕਰੀ ਜਾਣਗੇ ਪ੍ਰਸਮਜੀਤ ਸਿੰਘ ਬਹੁਤ ਬਹੁਤ ਗੰਭੀਰ ਸਵਾਲ ਹੈਗਾ ਸਵਾਲ ਇਹ ਹੈਗਾ ਕਿ ਇਹ ਸਾਰੇ ਚੋਣ ਪ੍ਰਚਾਰ ਦੇ ਵਿੱਚੋਂ ਇਹ ਸਾਰੇ ਚੋਣ ਨਤੀਜਿਆਂ ਦੇ ਵਿੱਚੋਂ ਪੰਜਾਬ ਮਨਫੀ ਕਿਉਂ ਦੇਖਿਆ ਪੰਜਾਬ ਮਨਫੀ ਤਾਂ ਕਰ ਦਿੱਤਾ ਗਿਆ ਪੰਜਾਬ ਮਨਫੀ ਹੈ ਨਹੀਂ ਪੰਜਾਬੀ ਮਨਫੀ ਨਹੀਂ ਹੈ ਲੀਡਰਾਂ ਨੇ ਮਨਫੀ ਕੀਤਾ ਹੋਇਆ ਪੰਜਾਬੀਆਂ ਨੂੰ ਤਾਂ ਜਦੋਂ ਇਹਨਾਂ ਨੇ ਹਰਾ ਤਾ ਸਾਡੇ ਲੀਡਰਾਂ ਨੇ ਪਾਰਟੀਆਂ ਨੇ ਤਾਂ ਉਹਨਾਂ ਨੇ ਰਾਹ ਵਿਦੇਸ਼ਾਂ ਦਾ ਮੁੰਡਿਆਂ ਨੇ ਲੱਭ ਲਿਆ ਮੈਨੂੰ ਹੈਰਾਨ ਆ ਇੱਕ ਲੈਂਡਲੈਸ ਵਿਡੋ ਵਿਡੋ ਕੋਈ ਜ਼ਮੀਨ ਨਹੀਂ ਉਹਦੀਆਂ ਕੁੜੀਆਂ ਨੇ ਦੋਵਾਂ ਨੇ ਬੜੀਆਂ ਇੰਟੈਲੀਜੈਂਟ ਆ 7.5% ਉਹ ਬੈਂਡ ਦੇ ਵਿੱਚ ਨੰਬਰ ਲੈ ਲਏ ਕੋਈ ਪੈਸਾ ਨਹੀਂ ਹੈ ਕਿਸੇ ਹੋਰ ਬੰਦੇ ਨੂੰ ਮਿਹਨਤ ਕੀਤੀ ਵੀ ਆਪਣੀ ਜ਼ਮੀਨ ਦੇ ਅਗੇਂਸਟ ਸਾਨੂੰ ਬੈਂਕ ਤੋਂ ਲੋਨ ਲੈ ਦੇ ਦੋਵੇਂ ਕੁੜੀਆਂ ਆਸਟ੍ਰੇਲੀਆ ਭੇਜਤੀਆਂ ਉਹਨੂੰ ਵਾਅਦਾ ਕੀਤਾ ਕਿ ਉੱਥੋਂ ਭੇਜ ਦੇਣੀਆਂ ਇਸ ਹਾਲਤ ਵਿੱਚ ਵੀ ਬੰਦੇ ਬਾਹਰ ਜਾ ਰਹੇ ਤੁਸੀਂ ਪੰਜਾਬੀਆਂ ਦੀ ਜਿਹੜੀ ਹੈ ਨਾ ਮਤਲਬ ਅੰਦਰੋਂ ਵਿਲ ਪਾਵਰ ਔਰ ਜਿਹੜੀ ਇਨੋਵੇਸ਼ਨ ਔਰ ਜਿਹੜੀ ਕੁਛ ਕਰ ਮਿਟਣ ਦੀ ਜਿਹੜੀ ਜ਼ਮੀਰ ਹੈਗੀ ਆ ਔਰ ਉਹਨਾਂ ਦਾ ਕੰਮ ਕਰਨ 'ਚ ਵਿਸ਼ਵਾਸ ਆ ਇਹਨਾਂ ਲੋਕਾਂ ਨੇ ਉਹਨਾਂ ਨੂੰ ਬੱਦੂ ਕੀਤਾ ਤੋੜਿਆ ਪਿਆ ਉਹਨਾਂ ਦਾ ਲੱਕ ਤੋੜਿਆ ਪਿਆ ਇਹ ਉਹਨਾਂ ਨੂੰ ਕਿਸੇ ਪਾਸੇ ਲੱਗਣ ਹੀ ਨਹੀਂ ਦਿੰਦੇ ਉਹ ਇਹਨਾਂ ਦੇ ਰੋਕਣ ਦੇ ਤਬਾਹ ਕਰਨ ਦੇ ਬਾਵਜੂਦ ਖੜ੍ਹੇ ਆ ਪੰਜਾਬੀ ਇਸ ਕਰਕੇ ਮੈਂ ਇਹ ਕਹਿੰਦਾ ਕਿ ਪਹਿਲਾਂ ਤਾਂ ਪੰਜਾਬੀਆਂ ਦੇ ਜਿਹੜੀ ਉਹਨਾਂ ਦੀ ਆਪਣੀ ਅੰਦਰ ਦ੍ਰਿੜਤਾ ਵਿਸ਼ਵਾਸ ਔਰ ਜਿਹੜਾ ਉਹਨਾਂ ਦੀ ਮਿਹਨਤ ਸਦਕਾ ਕੁਛ ਕਰ ਮਿਟਣ ਦਾ ਇੱਕ ਜਿਹੜਾ ਜਜ਼ਬਾ ਆ ਪਹਿਲਾਂ ਤਾਂ ਉਹਦੀ ਇੱਜ਼ਤ ਕਰਨਾ ਚਾਹੀਦੀ ਜਿਹੜੀ ਗੱਲ ਸਾਨੂੰ ਹਰਾਇਆ ਹੁਣ ਇਹ ਕਹਿ ਰਹੇ ਸੀ ਰਾਸ਼ਟਰਵਾਦ ਨਹੀਂ ਕਿ ਚੱਲਿਆ ਕਿਉਂ ਨਹੀਂ ਜੀ ਰਾਸ਼ਟਰਵਾਦ ਚੱਲਿਆ ਰਾਸ਼ਟਰਵਾਦ ਉੱਥੇ ਚੱਲਣਾ ਜਿੱਥੇ ਹਿੰਦੂ ਮੇਨ ਲੈਂਡ ਹੈਗੀ ਆ ਬਾਕੀ ਕਿੱਥੇ ਚੱਲੂਗਾ ਤਾਮਿਲਨਾਡੂ 'ਚ ਕਿਵੇਂ ਚੱਲੂ ਜਿਹੜੇ ਐਂਟੀ ਹਿੰਦੀ ਐਜੀਟੇਸ਼ਨ ਲੜਦੇ ਆ ਆਂਧਰਾ 'ਚ ਕਿਵੇਂ ਚੱਲੂਗਾ ਨਹੀਂ ਚੱਲੂਗਾ ਉੱਥੇ ਉਹ ਆਪਣੇ
असली जड़ा उन्हों का लोकल लिंग्विस्टिक नैशनलिज्म आ वो उन्होंने रूट में आ बड़ा स्ट्रोंग आ साढ़े होना चाहिए सी असी जिन्हों अपनी वागडोर फड़ाई अकालियां वो जाके यहोजी पूछ बने कि वो जाके मोदी के नाँ से वोटा मंगते अकाली दल भी छड़ता बड़े अफसोस की गल है बड़ी सानू डोबण वाले साढ़े लीडर आ रजिंदर दीपा जी जिहड़ा सवाल ये तुहाडे ते हुण उठा है सवाल लगातार उठता पिया है कि पंजाब के मुद्दों जिहड़ी पंजाब हतैशी पार्टी जिहड़ी पंजाब के मुद्दों की गल करती सी जिहड़े दावे करती सी उसने पासे कर दिता इस करके हो रहा है मेरा सवाल इदू अगे है रजिंदर दीपा जी हुण तुहाडी केंद्र विच फिर भाईवाल सरकार हैगी आ तुसीं सारयां नूं इकट्ठे कर लो ਤੁਸੀਂ ਤਾਂ ਕਿੰਨੇ ਸਾਨੂੰ ਚਿੱਠੀ ਲਿਖੋ ਇਹ ਤਾਂ ਫਿਰ ਅਸੀਂ ਇਕੱਠੇ ਹੋਵਾਂਗੇ ਤੁਸੀਂ ਅਪੀਲ ਕਰ ਲਓ ਸਾਰੇ MP ਇਕੱਠੇ ਹੋ ਪੰਜਾਬ ਦੇ ਮੁੱਦਿਆਂ ਜਾ ਕੇ ਜ਼ਿਕਰ ਕਰੋ ਉੱਥੇ ਜੇ ਵਫਤ ਤੁਸੀਂ ਇੱਥੇ ਲੈ ਕੇ ਜਾਂਦੇ ਆ ਕਿਸੇ ਮੁੱਦੇ ਦਾ ਜਿਹੜਾ ਤੁਹਾਨੂੰ ਵੋਟ ਬੈਂਕ ਦਵਾਉਂਦਾ ਜਿਹੜਾ ਪੰਜਾਬ ਦੇ ਲਈ ਮੁੱਦਾ ਹੈਗਾ ਤੁਸੀਂ ਸਾਰੇ ਇਕੱਠੇ ਹੋ ਦੇਖੋ ਇਹ ਗੱਲ ਕਹਿਣੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਮੁੱਦੇ ਛੱਡਤੇ ਬਿਲਕੁਲ ਗਲਤ ਹੈ ਲੇਕਿਨ ਕਿਸ ਸਟੇਜ ਤੁਹਾਡਾ ਤਾਂ ਮੈਨੀਫੈਸਟੋ ਵੀ ਨਹੀਂ ਆਇਆ ਜੀ ਇਸ ਵਾਰ ਦੀਪਾ ਜੀ ਮੈਨੀਫੈਸਟੋ ਵੀ ਨਹੀਂ ਆਇਆ ਤੁਹਾਡਾ ਇਹ ਹਰ ਵਾਰੀ ਆਉਂਦਾ ਸੀਗਾ ਪਾਰਲੀਮੈਂਟ ਦਾ ਇਲੈਕਸ਼ਨ ਹੈ ਉਹਦੇ 'ਚ ਸਾਡੀ ਪਹਿਲਾਂ ਕਿਉਂ ਹੁੰਦਾ ਸੀ ਫਿਰ ਪਹਿਲਾਂ ਕਿਉਂ ਹੁੰਦਾ ਸੀਗਾ ਇੱਥੋਂ ਹੀ ਪਤਾ ਲੱਗਦਾ ਕਿ ਰੀਜਨਲਿਜ਼ਮ ਛੱਡਤਾ ਆਇਡੈਂਟੀਟੀ ਛੱਡ ਗਈ ਪੰਜਾਬ ਦੀ ਕੋਈ ਮੁੱਦੇ ਨਹੀਂ ਛੱਡੇ ਹਮੇਸ਼ਾ ਤੁਸੀਂ ਪੈਕੇਜ ਦੀ ਗੱਲ ਕਰ ਰਹੇ ਹੋ ਪੈਕੇਜ ਮੰਗੋਗੇ ਨਹੀਂ ਨਹੀਂ ਦੀਪਾ ਜੀ ਪੈਕੇਜ ਮੰਗੋਗੇ ਨਹੀਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ ਇਹੀ ਗੱਲ ਕਹਿ ਰਹੇ ਹੋ ਪੈਕੇਜ ਮੰਗਿਆ ਜਾਂਦਾ ਵਿਰੋਧੀ ਧਿਰਾਂ ਤੋਂ ਜਿੱਥੇ ਆਪ ਤੁਸੀਂ ਭਾਗੀਵਾਲ ਹੋ ਉੱਥੇ ਅੰਦਰ ਬਹਿ ਕੇ ਗੱਲ ਕੀਤੀ ਜਾਂਦੀ ਹੈ ਉਹ ਸਾਡਾ ਓਨਾ ਕੁ ਹੈ ਸਾਨੂੰ ਉੱਥੇ ਨਾਰੇ ਨਹੀਂ ਲਾਣੇ ਦੂਜਿਆਂ ਤਰ੍ਹਾਂ ਜਿਹੜੇ ਨਾਰੇ ਲਾਉਂਦੇ ਉਹਨਾਂ ਦਾ ਤਾਂ ਕੁਝ ਹੁੰਦਾ ਨਹੀਂ ਮੰਗਣ ਨਾਲ ਜਿਹੜੇ ਅੰਦਰ ਬੈਠ ਕੇ ਗੱਲ ਕਰਦੇ ਉਹ ਸਾਰਾ ਕੁਝ ਹੋ ਜਾਂਦਾ ਹੈ ਅਸੀਂ ਹਿੱਸੇਦਾਰਾਂ ਕੋਈ ਐਸੀ ਗੱਲ ਨਹੀਂ ਹੈ ਜੋ ਵੀ ਪੰਜਾਬ ਦੇ ਮੁੱਦੇ ਕਿਸੇ ਵੇਲੇ ਵੀ ਆਏ ਆ ਚੱਕੇ ਵੀ ਆ ਔਰ ਪੰਜਾਬ ਦੀਆਂ ਮੰਗਾਂ ਨੂੰ ਮਨਵਾਇਆ ਵੀ ਹੈ ਜਿੱਥੋਂ ਤੱਕ ਗੱਲ ਰਹਿ ਗਈ ਕਿ ਹੁਣ ਬਾਕੀਆਂ ਨੂੰ ਨਾਲ ਲੈ ਕੇ ਬਿਲਕੁਲ ਨਾਲ ਲੈ ਕੇ ਚੱਲਾਂਗੇ ਬਿਲਕੁਲ ਕਾਂਗਰਸ ਦੇ MPਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ ਇੰਨੀ ਤਾਂ ਜਿਹੜੇ ਸਾਢੇ ਚਾਰ MP ਹੈ ਇਹ ਕਾਂਗਰਸ ਵਾਲੇ 8 ਹੈ ਇਹ ਕਰਨ ਨਾ ਕਰਨ ਕੁਛ ਪਰ ਸਾਡੀ ਜ਼ਿੰਮੇਵਾਰੀ ਹੈ ਜਿਹੜੇ ਅਸੀਂ ਚਾਰ ਦੋ ਕਾਂਗਰਸ ਦੇ ਜੋ ਦੋ ਸੋਰੀ ਸ਼੍ਰੋਮਣੀ ਅਕਾਲੀ ਦਲ ਦੇ ਦੋ BJP ਦੇ ਅਸੀਂ ਆਪਦੀ ਪੂਰੀ ਜ਼ਿੰਮੇਵਾਰੀ ਨਿਭਾਵਾਂਗੇ ਔਰ ਕੋਈ ਕਮੀ ਨਹੀਂ ਪੇਸ਼ ਹੋਣ ਦੇਵਾਂਗੇ ਭਾਵੇਂ ਸਾਡੀ ਸਟਰੈਂਥ ਘੱਟ ਹੈ ਹੋਣ ਨਹੀਂ ਦੇਵਾਂਗੇ ਦੂਜੀ ਗੱਲ ਮਾਲੀ ਜੀ ਨੇ ਕੀਤੀ ਸੀ ਕਿ ਸਭ ਤੋਂ ਵੱਡਾ ਮੁੱਦਾ ਕਿ ਵਾਹਗਾ ਬਾਰਡਰ ਜਿੰਨਾ ਚਿਰ ਨਹੀਂ ਖੁੱਲ੍ਹਦਾ ਉਨਾ ਚਿਰ ਪੰਜਾਬ ਦਾ ਭਲਾ ਨਹੀਂ ਹੁੰਦਾ ਗੱਲ ਇਹ ਹੈ ਨੈਸ਼ਨਲਿਜ਼ਮ ਦੀ ਗੱਲ ਕਰਦੇ ਹਾਂ ਜੇ ਅੱਜ ਨਰਿੰਦਰ ਮੋਦੀ ਜੀ ਨੂੰ ਇਸ ਗੱਲ 'ਤੇ ਵੋਟ ਪਈ ਹੈ ਨੈਸ਼ਨਲਿਜ਼ਮ ਜਾਂ ਜੋ ਵੀ ਏਅਰ ਸਟ੍ਰਾਈਕ ਹੋਇਆ ਅੱਜ ਜੋ ਮੈਂ ਫੀਲ ਕਰਦਾ ਕਿ ਅੱਜ ਜੋ ਪਾਕਿਸਤਾਨ ਦੇ ਹਾਲਾਤ ਹੈ ਜੋ ਦੇਸ਼ ਦੇ ਅੱਜ ਇੰਡੀਆ ਦੇ ਹਾਲਾਤ ਹੈ ਇਹੋ ਜਿਹੇ ਪਹਿਲਾਂ ਕਦੀ ਵੀ ਨਹੀਂ ਸੀ ਮੈਂ ਸਮਝਦਾ ਇਸ ਤੋਂ ਅੱਜ ਤੋਂ ਬਾਅਦ ਹੁਣ ਜੋ ਸਟਰੋਂਗ ਗੌਰਮੈਂਟ ਬਣੀ ਹੈ ਸਟਰੋਂਗ PM ਬਣਿਆ ਇਹ ਸਾਰੇ ਵਿਦੇਸ਼ ਨੂੰ ਸਾਰੀ ਦੁਨੀਆ ਨੂੰ ਪਤਾ ਇਮਰਾਨ ਖਾਨ ਅਤੇ ਪਾਕਿਸਤਾਨ ਨੂੰ ਪਤਾ ਕਿ ਹੁਣ ਬੈਠ ਕੇ ਗੱਲ ਕਰਨੀ ਪਊ ਹੁਣ ਕਸ਼ਮੀਰ ਦੇ ਥਰੂ ਜਿਹੜਾ ਅੱਤਵਾਦ ਦਾ ਨੰਗਾ ਨਾਚ ਹੁੰਦਾ ਸੀ ਉਹ ਨਹੀਂ ਹੋਊ ਔਰ ਉੱਥੇ ਵੀ ਗੁਰਬਤ ਹੈ ਗਰੀਬੀ ਹੈ ਬਹੁਤ ਮਾੜਾ ਹਾਲ ਹੈ ਉਹ ਉਸ ਪਾਸੇ ਚੱਲਣਗੇ ਉਹਨਾਂ ਨੂੰ ਸਾਡੇ ਨਾਲ ਵੱਧ ਫਾਇਦਾ ਹੋਊਗਾ ਵਾਹਗਾ ਬਾਰਡਰ ਖੁੱਲੂਗਾ ਹਸੈਨੀਵਾਲ ਬਾਰਡਰ ਖੁੱਲੂਗਾ ਔਰ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ ਜੋ ਉਸ ਬਾਰਡਰ ਨੂੰ ਖੋਲ੍ਹਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਔਰ ਬੀਬਾ ਹਰਸਿਮਰਤ ਕੌਰ ਬਾਦਲ ਸਾਡੇ BJP ਦੇ ਜੋ ਦੋ MP ਆ ਰੋਲ ਅਦਾ ਕਰਨਗੇ ਤੁਸੀਂ ਆਉਣ ਵਾਲੇ ਟਾਈਮ 'ਚ ਵੇਖਿਆ ਜੇ ਕੁਛ ਹਾਲਾਤ ਐਸੇ ਬਣ ਰਹੇ ਆ ਸ਼ਾਇਦ ਉਹ ਵੀ ਵੇਖ ਕੇ ਉਹਦੇ 'ਚ ਮੈਂ ਸਮਝਦਾ ਨਰਿੰਦਰ ਮੋਦੀ ਦੀ ਸਰਕਾਰ ਬਣਨਾ ਉਹਨਾਂ ਦਾ ਪ੍ਰਾਈਮ ਮਿਨਿਸਟਰ ਬਣਨਾ ਪਾਕਿਸਤਾਨ ਅਤੇ ਇੰਡੀਆ ਦੇ ਰਿਲੇਸ਼ਨ 'ਚ ਔਰ ਜਿਹੜਾ ਵਪਾਰ ਖੁੱਲ੍ਹਣਾ ਜਿਹਦਾ ਸਭ ਤੋਂ ਵੱਧ ਪੰਜਾਬ ਨੂੰ ਫਾਇਦਾ ਹੋਣਾ ਇਹ ਆਉਣ ਵਾਲੇ ਟਾਈਮ 'ਚ ਤੁਸੀਂ ਇੱਕ ਚੇਂਜ ਵੇਖੋਗੇ ਮੈਂ ਤੁਹਾਡਾ ਬਿਆਨ ਨੋਟ ਕਰ ਲਿਆ ਦੀਪਾ ਜੀ ਤੁਹਾਡਾ ਬਿਆਨ ਨੋਟ ਕਰ ਲੈਣਾ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ ਗੱਲ ਲਾਂਘੇ ਦੀ ਕਰਦੇ ਹਾਂਗੇ ਕਰਤਾਰਪੁਰ ਲਾਂਘੇ ਤੋਂ ਲੈ ਕੇ ਜਿਹੜੇ ਆਹ ਲਾਂਘੇ ਹੈਗੇ ਆ ਜਿਹਨਾਂ ਨਾਲ ਸਾਡੀ ਆਰਥਿਕਤਾ ਮਜ਼ਬੂਤ ਹੋਣੀ ਆ ਜਿਹਦੇ ਨਾਲ ਪੰਜਾਬ ਵਾਕਈ ਖੁਸ਼ਹਾਲ ਹੋਵੇਗਾ ਜਿਹੜਾ ਖੁਸ਼ਹਾਲ ਪਹਿਲਾਂ ਸੀ ਪੰਜਾਬ ਉਸ ਖੁਸ਼ਹਾਲੀ 'ਤੇ ਪਤਾ ਨਹੀਂ ਕਿਹੜਾ ਦਾਗ ਲੱਗ ਗਿਆ ਹੈਗਾ ਜੇ ਵਾਕਈ ਪੰਜਾਬ ਨੂੰ ਖੁਸ਼ਹਾਲ ਕਰਨਾ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜੇ ਪੰਜਾਬ ਦੀ ਮਿੱਟੀ ਨੂੰ ਬਚਾਉਣਾ ਪੰਜਾਬ ਦੇ ਪਾਣੀ ਨੂੰ ਬਚਾਉਣਾ ਤਾਂ ਇਹੋ ਜਿਹੇ ਲਾਂਘੇ ਖੁੱਲ੍ਹਣੇ ਚਾਹੀਦੇ ਆ ਤਾਂ ਹੀ ਹੋਵੇਗਾ ਹੁਣ ਕੀ ਚਾਹੁੰਦਾ ਹੈ ਪੰਜਾਬ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ ਸਵਾਲ ਇੱਕ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਲੋਕ ਸਭਾ ਚੋਣਾਂ ਦੇ ਨਤੀਜੇ ਪੰਜਾਬ ਦੀ ਸਿਆਸਤ ਲਈ ਕਿਹੜਾ ਲਾਂਘਾ ਖੋਲ੍ਹਾਂਗੇ ਇਸ ਸਵਾਲ 'ਤੇ ਅਸੀਂ ਬਹਿਸ ਕਰ ਰਹੇ ਹਾਂ ਆਖਰੀ ਹਿੱਸੇ ਵਿੱਚ ਇੱਕ ਇੱਕ ਪੁਆਇੰਟ ਸਾਰੇ ਮਹਿਮਾਨਾਂ ਤੋਂ ਲਵਾਂਗੇ ਸਦੀਪ ਸਰੋਪੜ ਸਵਾਲ ਬੜਾ ਮਹੱਤਵਪੂਰਨ ਹੈਗਾ ਜਦੋਂ ਵੀ ਸਰਹੱਦ ਪਾਰ 'ਤੇ ਕੋਈ ਟੈਂਸ਼ਨ ਹੁੰਦੀ ਹੈ ਪੰਜਾਬ ਦੇ ਉੱਤੇ ਪੰਜਾਬ ਦੇ ਲਾਂਘੇ ਬੰਦ ਕਰ ਦਿੱਤੇ ਜਾਂਦੇ ਆ ਜਿਹੜੇ ਕੁਲੀ ਹੈਗੇ ਆ ਜਿਹੜੇ ਟਰੱਕਾਂ ਵਾਲੇ ਹੈਗੇ ਆ ਉਹ ਉੱਥੇ ਬੈਠੇ ਹੋਏ ਆ 7000 ਪਰਿਵਾਰ ਉਹਨਾਂ ਦੇ ਤਕਰੀਬਨ ਜਿਹੜੇ ਉਹਨਾਂ ਨਾਲ ਜੁੜੇ ਹੋਏ ਆ ਉਹ ਬੜੀ ਮੁਸੀਬਤ ਵਿੱਚ ਹੈਗੇ ਸਦੇ ਸਰੋਪੜ ਤੁਹਾਡੇ MP ਕੋਈ ਇਹਨਾਂ ਨਾਲ ਰਲ ਕੇ ਕੋਈ ਪਹਿਲਕਦਮੀ ਕਰਨਗੇ ਲਾਂਘੇ ਕਰਵਾਉਣ ਦੇ ਲਈ ਬਿਲਕੁਲ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਹੁਣ ਵੀ ਕਹਿੰਦੇ ਹਾਂ ਪਹਿਲਾਂ ਕਦੇ ਵੀ ਇਹ ਜਿਹੜਾ ਲਾਂਘਾ ਬੰਦ ਨਹੀਂ ਹੋਇਆ ਇਹ ਸਿਰਫ ਇਹਨਾਂ ਨੇ ਇੱਕ ਆਪਣਾ ਉਹ ਟੈਂਪੂ ਬਣਾਉਣ ਵਾਸਤੇ ਆਪਣਾ ਰਾਸ਼ਟਰਵਾਦ ਦਾ ਔਰ ਉਹਦੇ ਨਾਲ ਇਹ ਉਦੋਂ ਬਾਅਦ ਇਹ ਫੈਲਾਇਆ ਗਿਆ ਜੀ 400 ਰੁਪਏ ਦਾ ਟਮਾਟਰ ਹੋ ਗਿਆ 400 ਰੁਪਏ ਕਿਲੋ ਪਾਕਿਸਤਾਨ 'ਚ ਟਮਾਟਰ ਹੋ ਗਿਆ ਉੱਥੇ ਜਦਕਿ ਸਾਨੂੰ ਵੀ ਉਹਦਾ ਨੁਕਸਾਨ ਹੋਇਆ ਸੀਮਿੰਟ ਸਾਡੇ ਮਹਿੰਗਾ ਹੋ ਗਿਆ ਕੁਲੀ ਸਾਡੇ ਠੀਕ ਹੈ ਰੋਪੜ ਸਾਹਿਬ ਓਕੇ ਟਰਾਂਸਪੋਰਟ ਸਾਡੀ ਭੁੱਖੀ ਮਰ ਗਈ ਰੋਪੜ ਸਾਹਿਬ ਤੁਸੀਂ ਇੱਕ ਗੱਲ ਕੀ ਹੈ ਕੀ ਉਡਾਇਆ ਇਹਨਾਂ ਨੇ
ਆਦ ਰਾਸ਼ਟਰਵਾਦ ਦਾ ਟਾਂਗਾ ਨਹੀਂ ਰਾਸ਼ਟਰਵਾਦ ਦਾ ਇੱਕ ਜਿਹੜਾ ਫਲਾਇਆ ਇਹਨਾਂ ਨੇ ਗੱਲ ਸਾਰੇ ਦੇਸ਼ ਚ ਜੋ ਵੀ ਡਾਇਆ ਜੋ ਵੀ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਹਿੰਦੇ ਜੀ 400 ਰੁਪਏ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਸਿੱਧੂ ਦੀ ਜੱਫੀ ਵਾਲਾ ਮੁੱਦਾ ਬਣਾਇਆ ਕਿ ਉਹ ਮੋਦੀ ਸਰਕਾਰ ਨੂੰ ਸਹਿਯੋਗ ਨਹੀਂ ਦਿੱਤਾ ਤੁਸੀਂ ਇਹ ਗੱਲ ਕਹਿ ਕੇ ਨਹੀਂ ਦੇਖੋ ਉਹ ਇਸ਼ੂ ਵੱਖਰਾ ਸੀਗਾ ਨਹੀਂ ਇਸ਼ੂ ਵੱਖਰਾ ਨਹੀਂ ਹੈਗਾ ਰੋਪੜ ਸਾਹਿਬ ਨਹੀਂ ਰੋਪੜ ਸਾਹਿਬ ਤੁਸੀਂ ਵਾਕ ਕਰਕੇ ਚੱਲਦੇ ਹੋ ਲਾਂਗਾ ਬੰਦ ਕਰ ਦੀ ਕਦੇ ਵੀ ਗੱਲ ਨਹੀਂ ਕੀਤੀ ਔਰ ਉਹਨਾਂ ਨੇ ਜਿਹੜਾ ਸੀਗਾ ਉਹ ਇੱਕ ਇਸ਼ੂ ਡਿਫਰੈਂਟ ਸੀਗਾ ਔਰ ਉਹ ਇਸ਼ੂ ਤੇ ਆਪਾਂ ਡਿਫਰੈਂਟ ਬਹਿਸ ਵੀ ਕਰ ਸਕਦੇ ਮੈਨੂੰ ਹੁਣ ਦੱਸੋ ਕਰਤਾਰਪੁਰ ਲਾਂਗਾ ਖੁੱਲੂਗਾ ਕਰਤਾਰਪੁਰ ਲਾਂਗਾ ਖੁੱਲੂਗਾ ਤੁਸੀਂ ਤਾਂ ਵਾਰ ਵਾਰ ਤੁਹਾਡੇ ਪ੍ਰਧਾਨ ਸਾਹਿਬ ਗੁਰਦਾਸਪੁਰ ਵਿੱਚ ਬਿਆਨ ਦਿੰਦੇ ਰਹੇ ਆ ਕਿ ਮੋਦੀ ਸਰਕਾਰ ਅੜਿੱਕਾ ਹੈ ਕਰਤਾਰਪੁਰ ਲਾਂਗੇ ਦੇ ਲਈ ਦੇਖੋ ਗੱਲ ਇਹ ਹੈ ਵੀ ਅਸੀਂ ਰੋਪੜ ਸਾਹਿਬ ਅੱਜ ਤੁਸੀਂ ਇਹ ਕਹਿ ਰਹੇ ਹੋ ਕਿ ਲਾਂਗਾ ਖੁੱਲੂਗਾ ਇਹ ਦੋ ਬਿਆਨਾਂ ਦਾ ਮਤਲਬ ਕੀ ਹੈ ਨਹੀਂ ਨਹੀਂ ਦੇਖੋ ਲਾਂਗਾ ਖੁੱਲੂਗਾ ਜਦੋਂ ਸਾਡੀ ਆਪਣੀ ਸਾਡੀਆਂ ਐਫਰਟਸ ਨੇ ਸਟੇਟ ਗਵਰਨਮੈਂਟ ਦੀਆਂ ਵੀ ਇਹ ਖੁੱਲਣਾ ਚਾਹੀਦਾ ਔਰ ਅਸੀਂ ਜੋ ਸਹਿਯੋਗ ਹੈ ਚਾਹੇ ਉਹ ਸੁਨੀਲ ਜਾਖੜ ਸਾਹਿਬ ਝੂਠ ਬੋਲਦੇ ਰਹੇ ਉੱਥੇ ਸੁਨੀਲ ਜਾਖੜ ਸਾਹਿਬ ਡਰਾਉਂਦੇ ਰਹੇ ਉੱਥੇ ਮੈਂ ਕਿਹਾ ਕੋਈ ਡਰਾਉਂਦੇ ਨਹੀਂ ਰਹੇ ਔਰ ਜਿੱਥੋਂ ਤੱਕ ਜੇ ਤੁਸੀਂ ਕੰਮ ਦੇ ਪੇਸ ਦੀ ਗੱਲ ਦੇਖੋ ਉਹ ਤਾਂ ਤੁਹਾਨੂੰ ਫਿਰ ਕੰਪੈਰੀਜ਼ਨ ਕਰਨਾ ਪੂਰਾ ਪਾਕਿਸਤਾਨ ਨੇ ਇਹਦਾ ਮਤਲਬ ਮੋਦੀ ਸਰਕਾਰ ਲਾਂਗੇ ਲਈ ਸੁਹਿਰਦ ਨਹੀਂ ਹੈਗੀ ਕਰਤਾਰਪੁਰ ਲਾਂਗੇ ਲਈ ਸਰਦਾਰ ਸਗੜਾ ਤੁਹਾਨੂੰ ਵੀ ਇਉਂ ਲੱਗਦਾ ਦੇਖੋ ਲਾਂਗੇ ਤੇ ਤੁਸੀਂ ਗੱਲ ਆਏ ਹੋ ਕੱਲੀ ਇੱਕ ਇੱਕ ਡਿਮਾਂਡ ਤੇ ਤੁਸੀਂ ਗੱਲ ਆਏ ਹੋ ਇਹ ਜਿਹੜੀਆਂ ਦੋਵੇਂ ਪਾਰਟੀਆਂ ਹਨ ਮੈਂ ਤਾਂ ਜਨਰਲ ਗੱਲ ਕਰ ਰਿਹਾ ਮੈਂ ਸਾਰੇ ਲਾਂਗੇ ਦੀ ਗੱਲ ਕਰ ਰਿਹਾ ਹੁਸੈਨੀ ਵਾਲੇ ਦੀ ਵੀ ਗੱਲ ਕਰ ਰਿਹਾ ਮੈਂ ਅਟਾਰੀ ਵਾਗਾ ਦੀ ਵੀ ਗੱਲ ਕਰ ਰਿਹਾ ਸਿਆਸੀ ਤੌਰ ਤੇ ਦੇਖਣਗੇ ਇਹਨਾਂ ਨੂੰ ਕੀ ਸੂਟ ਕਰਦਾ ਹੈ ਇਹਨਾਂ ਨੂੰ ਪੰਜਾਬ ਦੀ ਆਰਥਿਕਤਾ ਨਾਲ ਕੋਈ ਸਾਰੋਕਾਰ ਨਹੀਂ ਮੈਂ ਇਹੀ ਕਹਿ ਰਿਹਾ ਪੰਜਾਬ ਦੀਆਂ ਦੋ ਵੱਡੀਆਂ ਪਾਰਟੀਆਂ ਆ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਬੀਜੇਪੀ ਛੋਟੀ ਪਾਰਟੀ ਹੈ ਉਹਦਾ ਗਠਜੋੜ ਹੈ ਸ਼੍ਰੋਮਣੀ ਅਕਾਲੀ ਦਲ ਇਤਿਹਾਸ ਇਹਨਾਂ ਗੱਲਾਂ ਦਾ ਗਵਾਹ ਹੈ ਦੋਵਾਂ ਹੀ ਪਾਰਟੀਆਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ ਆ ਹਰ ਇੱਕ ਪੱਖ ਤੋਂ ਆਰਥਿਕ ਤੌਰ 'ਤੇ ਵੀ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਗੁਲਾਮੀ ਦੇ ਨੇੜੇ ਪਹੁੰਚਾਤਾ ਆ ਪਾਣੀ ਬਾਰੇ ਅਤੇ ਹੋਰ ਸਾਰੇ ਕਿਸ ਤਰ੍ਹਾਂ ਜ਼ਮੀਨ ਕਿਸ ਤਰ੍ਹਾਂ ਮਤਲਬ ਜਿਹੜਾ ਪਲੂਟ ਹੋ ਗਿਆ ਸਾਰਾ ਐਟਮੋਸਫੀਅਰ ਸਾਰੀ ਜ਼ਮੀਨ ਪਲੂਟ ਹੋ ਗਈ ਆ ਇਹ ਸਾਰੇ ਲਈ ਦੋਨੇ ਪਾਰਟੀਆਂ ਜ਼ਿੰਮੇਵਾਰ ਆ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਪੰਜਾਬ ਦੇ ਮੁੱਦਿਆਂ 'ਤੇ ਪੰਜਾਬ ਦੀਆਂ ਮੰਗਾਂ 'ਤੇ ਮੋਰਚਾ ਲਾਇਆ ਸੀਗਾ ਜਿਹੜੀ ਉਹ ਗੱਲ ਵਿੱਚੋਂ ਖਾਲਿਸਤਾਨ ਵੱਲ ਨੂੰ ਵੀ ਚਲੇਗੀ ਇੰਨਾ ਪੰਜਾਬ ਦਾ ਨੁਕਸਾਨ ਵੀ ਹੋਇਆ ਅਤੇ ਉਹ ਹੁਣ ਜਦੋਂ ਵੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਦੀ ਹੈ ਪਾਣੀ ਦੀ ਜਾਂ ਹੋਰ ਕਿਸੇ ਦੀ ਗਲਤੀ ਤਾਂ ਗੱਲ ਹੀ ਨਹੀਂ ਕਰਦੇ ਔਰ ਦੋਵੇਂ ਵੱਡੀਆਂ ਪਾਰਟੀਆਂ ਨੇ ਇੱਕ ਨੇ ਉਦਘਾਟਨ ਕੀਤਾ ਨਹਿਰ ਦਾ ਦੂਸਰੀ ਨੇ ਜ਼ਮੀਨ ਅਕਵਾਇਰ ਕਰਨ ਲਈ ਨਹਿਰ ਲਈ ਚੈੱਕ ਪ੍ਰਾਪਤ ਕੀਤਾ ਆ ਪੰਜਾਬ ਦਾ ਜਿਹੜਾ ਦੋਵਾਂ ਨੇ ਬਹੁਤ ਨੁਕਸਾਨ ਕੀਤਾ ਔਰ ਬਾਰੀਆਂ ਬੰਨ ਬੰਨ ਕੇ ਨਿੱਜੀ ਹਿੱਤਾਂ ਲਈ ਧਨ ਇਕੱਤਰ ਕੀਤਾ ਦੋਵੇਂ ਪਾਰਟੀਆਂ ਦੇ ਸੀਨੀਅਰ ਆਗੂਆਂ ਕੋਲ ਰਿਸੋਰਸਿਸ ਤੋਂ ਸਰੋਤਾਂ ਤੋਂ ਵੱਧ ਧਨ ਇਕੱਠਾ ਕੀਤਾ ਹੋਇਆ ਇੱਕ ਦੂਜੇ ਵਿਰੁੱਧ ਬੋਲਣੋਂ ਵੀ ਹਟ ਗਿਆ ਹੁਣ ਪਹਿਲਾਂ ਤਾਂ ਮੁਕੱਦਮੇ ਜਿਹੇ ਬਣਾਉਂਦੇ ਸੀਗੇ ਰਲ ਮਿਲ ਕੇ ਪੰਜਾਬ ਨੂੰ ਲੁੱਟਿਆ ਗਿਆ ਬੁਰੀ ਤਰ੍ਹਾਂ ਪੰਜਾਬ ਦਾ ਸਰਮਾਇਆ ਲੁੱਟਿਆ ਗਿਆ ਪੰਜਾਬ ਦਾ ਸਰਮਾਇਆ ਲੁੱਟਿਆ ਗਿਆ ਸਵਾਲ ਇਹ ਹੈਗਾ ਕਿ ਕੀ ਹੁਣ ਅਕਾਲੀ ਦਲ ਇਸ ਸਥਿਤੀ ਵਿੱਚ ਕਦੇ ਆਊਗਾ ਕਿ ਉਹ ਇਹਨਾਂ ਮੁੱਦਿਆਂ 'ਤੇ ਮੋਰਚਾ ਲਾ ਦੇਵੇ ਪਾਣੀ ਦੇ ਮੁੱਦੇ 'ਤੇ ਮੋਰਚਾ ਲਾ ਦੇਵੇ ਜਾਂ ਇਹ ਜਿਹੜੇ ਹੁਸੈਨੀ ਵਾਲਾ ਬਾਰਡਰ ਜਾਂ ਅਟਾਰੀ ਵਾਗਾ ਸਰਹੱਦ ਖੋਲ੍ਹਣ ਲਈ ਮੋਰਚਾ ਪੈਦਾ ਹੁੰਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਕੁਛ ਨਹੀਂ ਕੀਤਾ ਜਾਊਗਾ ਫਿਰ ਕੌਣ ਸੋਚੂਗਾ ਪੰਜਾਬ ਮੈਂ ਇਹ ਦੇਖਾਂ ਦੇਖੋ ਪੰਜਾਬ ਨੂੰ ਪੰਜਾਬੀਆਂ ਨੂੰ ਕਦੀ ਨਹੀਂ ਭੁੱਲਦਾ ਕਿ ਕਿਤੇ ਉਹ ਆਜ਼ਾਦ ਕੰਟਰੀ ਸੀਗਾ ਮਹਾਰਾਜਾ ਰਣਜੀਤ ਸਿੰਘ ਵੇਲੇ ਔਰ ਪੰਜਾਬੀਆਂ ਨੂੰ ਨਹੀਂ ਭੁੱਲਦਾ ਕਿ ਅੰਗਰੇਜ਼ ਉਹਨਾਂ ਤੋਂ ਇੰਨੇ ਡਰਦੇ ਸੀਗੇ ਕਿ ਸਾਰੇ ਦੇਸ਼ ਨੂੰ ਹਰਾਉਣ ਤੋਂ ਬਾਅਦ ਫਿਰ ਇੱਧਰ ਨੂੰ ਮੂੰਹ ਕੀਤਾ ਸੀ ਪਹਿਲਾਂ ਨਹੀਂ ਸੀ ਕੀਤਾ ਔਰ ਇੱਥੋਂ ਮਾਰ ਖਾ ਕੇ ਜਾਣ ਵਾਲੇ ਸੀ ਉਹਦੇ ਵਿੱਚੋਂ ਇੱਕ ਬੰਦੇ ਨੇ ਸੂਹ ਦੇ ਦਿੱਤੀ ਕਿ ਆ ਜਾਓ ਦੁਬਾਰਾ ਦਿਸ ਇਜ਼ ਹਾਓ ਰਣਜੀਤ ਸਿੰਘ ਫੇਲ ਮੈਨੂੰ ਪੰਜਾਬੀਆਂ ਨੂੰ ਕਿਸੇ ਦੀ ਲੋੜ ਨਹੀਂ ਹੈ ਇਹਨਾਂ ਨੂੰ ਸਾਰਿਆਂ ਨੂੰ ਪੰਜਾਬੀਆਂ ਦੀ ਲੋੜ ਹੈਗੀ ਆ ਪਰ ਪੰਜਾਬੀਆਂ ਨੂੰ ਘੇਰ ਇੰਨਾ ਲਿਆ ਤੋੜ ਇੰਨਾ ਦਿੱਤਾ ਛੋਟਾ ਇੰਨਾ ਕਰ ਦਿੱਤਾ ਨਿਚੋੜ ਇੰਨਾ ਦਿੱਤਾ ਕਿ ਉਹਨਾਂ ਨੂੰ ਡਰ ਰਹਿੰਦਾ ਸੈਂਟਰ ਵਾਲਿਆਂ ਨੂੰ ਕਿ ਇਹ ਕਿਤੇ ਤਕੜੇ ਨਾ ਹੋ ਜਾਣ ਇਸ ਕਰਕੇ ਕੋਈ ਨਾ ਕੋਈ ਕਿਸੇ ਨਾ ਕਿਸੇ ਕਿਸਮ ਦੀ ਪਸੂੜੀ ਇੱਥੇ ਪਾ ਕੇ ਰੱਖੀ ਜਾਂਦੀ ਹੈ ਪੰਜਾਬੀਆਂ ਨੂੰ ਓਨਾ ਹੀ ਪੱਛਮੀ ਪੰਜਾਬ ਪਿਆਰਾ ਆ ਜਿਵੇਂ ਮਾਲੀ ਜੀ ਕਹਿੰਦੇ ਆ ਪਿਆਰਾ ਹੈਗਾ ਆ ਸਾਨੂੰ ਲਾਹੌਰ ਵੀ ਓਨਾ ਪਿਆਰਾ ਜਿੰਨਾ ਦਿੱਲੀ ਪਿਆਰਾ ਆ ਅਸੀਂ ਕੀ ਗਵਾਇਆ ਆ ਸਾਨੂੰ ਤੁਸੀਂ ਤੋੜ ਕੇ ਰੱਖ ਦਿੱਤਾ ਲਾਂਘੇ ਵੀ ਖੁੱਲ੍ਹਣੇ ਚਾਹੀਦੇ ਆ ਆਉਣਾ ਜਾਣਾ ਵੀ ਖੁੱਲ੍ਹਣਾ ਚਾਹੀਦਾ ਕੰਡਿਆਂ ਵਾਲੀ ਤਾਰ ਚੁੱਕਣੀ ਚਾਹੀਦੀ ਆ ਅਸੀਂ ਇੱਕ ਦੂਜੇ ਨੂੰ ਗੁਲਵੱਕੜੀ ਪਾ ਕੇ ਮਿਲੀਏ ਔਰ ਇਸ ਖਿੱਤੇ ਪੂਰੇ ਨੂੰ ਖੁਸ਼ਹਾਲ ਕਰੀਏ ਜਿਵੇਂ ਇਮਰਾਨ ਖਾਨ ਨੇ ਵੀ ਕਿਹਾ ਔਰ ਮੋਦੀ ਜੀ ਵੀ ਨੂੰ ਇਹੋ ਜਿਹਾ ਜਿਹੜੇ ਤਕੜੇ ਮੋਦੀ ਜੀ ਆ ਭਲਵਾਨ ਮੋਦੀ ਜੀ ਆ ਉਹਨਾਂ ਨੂੰ ਵੀ ਇਹੋ ਜਿਹਾ ਸਟੈਂਡ ਲੈਣਾ ਚਾਹੀਦਾ ਆਈਲੈਟਸ ਦੇ ਸੈਂਟਰ ਜਿਹੜੇ ਕਸਬਿਆਂ 'ਚ ਖੁੱਲ੍ਹ ਗਏ ਆ ਬੱਚੇ ਦੇਖ ਲਓ ਕਿ ਮਤਲਬ ਕਿੰਨੀ ਸਪੀਡ ਨਾਲ ਸਾਰੇ ਬਾਹਰ ਜਾ ਰਹੇ ਆ ਲਾਂਗਾ ਰਿੰਦਾ ਦੀਪਾ ਜੀ ਮੋਦੀ ਸਾਹਿਬ ਨੇ ਮੁਬਾਰਕ ਦਿੱਤੀ ਆ ਕੈਪਟਨ ਸਾਹਿਬ ਨੂੰ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਦਿਆਂ ਦਾ ਜ਼ਿਕਰ ਵੀ ਹੋਊਗਾ ਹੁਣ ਕੈਪਟਨ ਸਾਹਿਬ ਵੀ ਕਹਿੰਦੇ ਆ ਸਾਰੇ ਕਹਿੰਦੇ ਹੈਗੇ ਆ ਸਵਾਲ ਹੈਗਾ ਰਜਿੰਦਰ ਦੀਪਾ ਜੀ ਪੰਜਾਬ ਦੇ ਮੁੱਦਿਆਂ ਬਾਰੇ ਮੋਦੀ ਸਾਹਿਬ ਕੁਝ ਸੋਚਦੇ ਵੀ ਹੈਗੇ ਨਹੀਂ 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 ਬਿਲਕੁਲ ਸੋਚਦੇ ਆ ਪੰਜਾਬ ਵੱਡੀ ਸਟੇਟ ਹੈ ਸਾਡੇ ਦੇਸ਼ ਦਾ ਹਿੱਸਾ ਹੈ ਕਿਉਂ ਨਹੀਂ ਉਹ ਪ੍ਰਾਈਮ ਮਿਨਿਸਟਰ ਸਾਰੇ ਦੇਸ਼ ਦੇ ਆ ਭਾਵੇਂ ਪਹਿਲਾਂ ਇੱਕ ਪਾਰਟੀ ਦੇ ਸੀ NDA ਦੇ ਪ੍ਰਾਈਮ ਮਿਨਿਸਟਰ ਐਜ਼ ਏ ਕੈਂਡੀਡੇਟ ਸੀ ਹੁਣ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਆ ਜੋ ਪਿਆਰ ਜੋ ਸਤਿਕਾਰ ਸਾਰੇ ਦੇਸ਼ ਨੇ ਦਿੱਤਾ ਤਾਂ ਪੰਜਾਬ ਉਹਦੇ ਤੋਂ ਪਾਸੇ ਨਹੀਂ ਹੈ ਬਿਲਕੁਲ ਪੰਜਾਬ ਬਾਰੇ ਸੋਚਦੇ ਆ ਪੰਜਾਬ ਦੀ ਸਾਰੀ ਉਹਨਾਂ ਨੂੰ ਸਿਚੁਏਸ਼ਨ ਪਤਾ ਹੈ
करके गए कि करतारपुर लांघा बिल्कुल खुलूगा, लेकिन आप गल करते हैं कि लांघे भी खुलने चाहिए, बॉर्डर भी खुलने चाहिए, पर जी गल है कि दोवें चीज़ा नाल नाल नहीं चल दियाँ। अतवाद तो डायलाग नाल नाल ही चलता, अतवाद नू हुण नत पा ली है, हुण डायलाग भी चलूगा और लांघे भी खुलन गए, बॉर्डर भी खुलन गए, सब कुछ ठीक होगा, ऐसी असं उम्मीद रखते हैं। ठीक है माली साहब, लास्ट पॉइंट थोड़ा चाहिए माली साहब, ये सियासत तो की उम्मीद करिए? ये सियासत ना जी, जी पाश पंजाबी का बड़ा मशहूर कवि होया, उन्हें कहा सब तो खतरनाक हुंदा है सुपनिया का मर जाना। तो पंजाब के जिहड़े सियासतदान ने इन्होंने पंजाबियों के सुपने मारते, जिहड़ा रहण वाला सब तो वधिया थां पंज दरियावां की धरती सी, लोग कहिंदे सी गुरुआं पीरियां की धरती आ, रहण नूं सब तो वधिया पौण पाणी हवा धरती पजाऊआ, तो अज पंजाब की जवानी इहनूं छड्ड के जा रही है। पहला गल, दूजी गल, वादे ने जिहड़े ना जी, वादे बहुत हुंदे ने। हुण तक तुसीं इह दसो, बाघा बार्डर बंद रहा, कश्मीर का व्यापार सारे कहे दे बावजूद लगातार चलता रहा, कराची इत्थों चीज़ बंबे जाती है, कराची जाती है, ये सारा चलता रहा। पर कश्मीर तो नहीं जाता कोई, एक मिनट जी मेरी गल सुनो, तुम बिचो मैं तो टोकिया नहीं, फिर माली साहब रोको ना जी, माली साहब पंजाब फिर टारगेट क्यों, तुम ये देखो भी कश्मीर दा बालाकोट तो बाद दोहां कश्मीरां दा लांघा ते व्यापार बंद किया, ट्रक रोके ने, एक्चुअल गल इह आपां बाद च गल कर लांगे, पर तुम मैनूं इह दसो पंजाब दे लड़दा कोई आ सजा पंजाब नूं आ, कल्ले बाघा बार्डर क्यों बंद हुंदा जी, सब तो बंद बाघे बार्डर ती पाबंदियां क्यों ने, सारा गुजरात आ बार्डर खुला, कोई तार नहीं लगी हुई जी, वह कि पाकिस्तान नाल नहीं लग्या होया। दूजी गल, पंजाब अद्धा बाहर चलिया गया, पंजाब दे विच्चों अंतरराष्ट्री हवाई उड़ाना क्यों नहीं चलदियां, जी टी रोड ते खड़ जाओ, सारा पंजाब दिल्ली जा रहा, हवाई अड्डे ते जाओ, सारा पंजाबी दिसदा, हुण तां मां बाप जा रहे, बच्चे उधर ने, ना चंडीगढ़ तो एयरलाइन शुरू करदे इंटरनेशनल, ना अमृतसर तो करदे, जदों तक जिहड़ी दिल्ली हवाई अड्डे की लाभी आ वह पंजाब की हवाई अड्डे नूं नहीं चलन दे रही, वो करोड़ां अरबां लैंदियां ने उह तों फंड, ते जिहड़ी बंबे की लाभी आ वह बाघा बार्डर नहीं खोलण दे रही। ये सियासी शक्ति आ जिहड़ी ना, ये पंजाबियों की भी नहीं, मैं तो हैरान हाँ इस गल ते, कोई किसान यूनियन नहीं है मंग करती भी बाघा बार्डर खोलो, डरते ने भी लेबल ला देणगे अतवाद का राष्ट्रवाद का। सो ये बड़िया खतरनाक, पंजाब का बड़ा ख्याल रखा जा रहा, पंजाब का इन्ना ख्याल रखा जा रहा भी इहनूं नूड़िया किवें जा सकता, इहनूं पाड़िया किवें जा सकता, इहनूं ਪੰਜਾਬੀਆਂ ਨੂੰ ਪੰਜਾਬ ਨਾਲ ਤੋੜਿਆ ਕਿਵੇਂ ਜਾ ਸਕਦਾ। ਇਹ ਪ੍ਰਯੋਗਸ਼ਾਲਾ 1947 ਤੋਂ ਬਾਅਦ ਬਣਾਈ ਹੋਈ ਆ ਤੇ ਸਿੱਟਾ ਤੁਹਾਡੇ ਸਾਹਮਣੇ ਆ। ਇੱਕ ਮੈਂ ਜਾਂਦੇ ਜਾਂਦੇ ਜਵਾਬ ਦੇਣਾ ਚਾਹੁੰਦਾ, ਕੋਈ ਮੋਦੀ ਲਹਿਰ ਨਹੀਂ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕਮਿਊਨਲ ਲਾਈਨ 'ਤੇ ਕਦੇ ਬਟਵਾਰਾ ਨਹੀਂ ਹੋਇਆ, ਸਿਆਸੀ ਲਾਈਨ 'ਤੇ ਬਟਵਾਰਾ ਹੋਇਆ, ਕਦੇ ਹਿੰਦੂ ਸਿੱਖਾਂ ਦੇ, ਈਵਨ ਉਸ ਵੇਲੇ ਜਿਹਨੂੰ ਤੁਸੀਂ ਅੱਤਵਾਦ ਕਹਿੰਦੇ ਹੋ, ਕੋਈ ਉਹਨੂੰ ਖਾੜਕੂਵਾਦ ਕਹਿੰਦਾ, ਜੇ ਰਾਤ ਨੂੰ ਕਿਸੇ ਹਿੰਦੂ ਨੂੰ ਮਾਰ ਜਾਂਦੇ ਸੀ, ਸਵੇਰੇ ਸਿੱਖ ਭਰਾ ਚੱਕ ਕੇ ਉਹਨਾਂ ਦਾ ਪੋਸਟਮਾਰਟਮ ਕਰਾਉਂਦੇ ਸੀ, ਪੈਰਾਲੈਲ ਗਰਗ ਐਸਐਮਏ ਉਹਨੇ ਉਹ ਦੇਖੋ ਉਹਨਾਂ ਦਾ ਸੰਸਕਾਰ ਕਰਾਉਂਦੇ ਸੀ। ਹਿੰਦੂ ਸਿੱਖ ਦੇ ਤੌਰ 'ਤੇ ਪਾੜਾ ਨਹੀਂ ਪਿਆ ਇਸ ਰੂਪ 'ਚ, ਪਾੜਾ ਕਿੱਥੇ ਪਿਆ ਜਦੋਂ ਪੋਲੀਟੀਕਲ ਡਿਮਾਂਡ ਆਉਂਦੀ, ਅੱਜ ਵੀ ਮਿਲਵਰਤਨ ਹੈ ਨਾ ਪੰਜਾਬ 'ਚ, ਬਿਲਕੁਲ ਮਿਲਵਰਤਨ ਪਾੜਾ, ਇੱਕ ਮਿੰਟ ਜੀ, ਪਾੜਾ ਉੱਥੇ ਪਿਆ ਜਦੋਂ ਪੰਜਾਬੀ ਸੂਬਾ ਬਣਾਉਣ ਦੀ ਗੱਲ ਆ, ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਆ, ਜਾਂ ਸਿਆਸੀ ਮਸਲਿਆਂ 'ਤੇ ਬਖਰੇਵਾਂ ਜ਼ਰੂਰ ਆਏਗਾ, ਪਰ ਇਹਨੂੰ ਤੁਸੀਂ ਧਾਰਮਿਕ ਕਹਿ ਦਿਓ, ਇਹ ਨਹੀਂ। ਮੈਂ ਕਹਿੰਦਾ ਬਾਦਲ ਹਿੰਦੂ ਨੇ ਜਿਹੜੇ ਟੋਪੀ ਪਾਈ ਫਿਰਦੇ ਨੇ ਮੋਦੀ ਦੀ, ਸਭ ਤੋਂ ਵੱਧ ਉਹ ਹਿੰਦੂ ਨੇ ਜਿਹੜੀ ਟੋਪੀ ਪਾਈ ਫਿਰਦੇ, ਮੇਰੀ ਗੱਲ ਸੁਣੋ, ਕਾਮਰੇਡਾਂ ਵਾਲੀ ਗੱਲਾਂ ਕਰੀ ਜਾਂਦੀਆਂ, ਖੜਾ ਪਲੀਜ਼।
ਤੁਹਾਡੇ ਮਹੀਨਾ ਜੀ ਹੁੰਦਾ ਤੁਹਾਡੀ ਸੋਚ ਪੰਜਾਬ ਚ ਖਤਮ ਹੋ ਗਈ ਤੁਹਾਡੀ ਸੋਚ ਕੇਰਲਾ ਚ ਖਤਮ ਹੋ ਗਈ ਉਹਨਾਂ ਸਟੇਟਾਂ ਚ ਖਤਮ ਹੋ ਗਈ ਦੀਪਾ ਜੀ ਇੱਕ ਮਿੰਟ ਰੁਕ ਜਾਓ ਦੀਪਾ ਜੀ ਇੱਕ ਮਿੰਟ ਰੁਕ ਜਾਓ ਪੰਜਾਬ ਚ ਤੁਹਾਨੂੰ ਸਗੜਾ ਸਾਹਿਬ ਇੱਕ ਪਾਣ ਵਾਲਾ ਨਹੀਂ 5000 ਵੋਟ ਤੁਹਾਡੀ ਕਿਸੇ ਹਾਲ ਤੇ ਰਹੀ ਦੀਪਾ ਜੀ ਦੀਪਾ ਜੀ ਕਿਹੜੀ ਸੋਚ ਮਾਲੀ ਸਾਹਿਬ ਮਾਲੀ ਸਾਹਿਬ ਮਾਲੀ ਸਾਹਿਬ ਜਿਹੜੀ ਟਿੱਪਣੀ ਤੁਸੀਂ ਕੀਤੀ ਹੈ ਮਿਸਟਰ ਬਾਦਲ ਤੇ ਇਸ ਟਿੱਪਣੀ ਦਾ ਇਸ ਟਿੱਪਣੀ ਤੋਂ ਅਵਾਇਡ ਕੀਤਾ ਜਾ ਸਕਦਾ ਸੀ ਕੋਈ ਟਿੱਪਣੀ ਤੁਹਾਡਾ ਮਤਲਬ ਕੀ ਹੈ ਇਸ ਟਿੱਪਣੀ ਤੋਂ ਇੱਕ ਮਿੰਟ ਪਲੀਜ਼ ਇੱਕ ਮਿੰਟ ਪਲੀਜ਼ ਬਾਤ ਕਰਦੇ ਹਾਂ ਇੱਕ ਮਿੰਟ ਪਲੀਜ਼ ਜਦੋਂ ਆਪਾਂ ਟੋਪੀ ਪਾਉਣ ਦੀ ਗੱਲ ਕਰਦੇ ਹਾਂ ਮੈਂ ਫਿਜ਼ੀਕਲੀ ਗੱਲ ਨਹੀਂ ਕਰਦਾ ਇੱਕ ਮਿੰਟ ਪਲੀਜ਼ ਇੱਕ ਮਿੰਟ ਸੋਰੀ ਇੱਕ ਮਿੰਟ ਪਲੀਜ਼ ਮੈਨੂੰ ਸਮਝ ਲੈ ਦਿਓ ਕੀ ਕਹਿਣਾ ਚਾਹੁੰਦੇ ਹੋ ਉਨੀ ਗੱਲ ਕਰੋ ਜਿਹੜੀ ਠੀਕ ਹੈ ਵੀ ਬਾਦਲ ਸਾਹਿਬ ਨੇ ਮੋਦੀ ਦੇ ਨਾਂ ਤੇ ਵੋਟਾਂ ਮੰਗੀਆਂ ਨੇ ਕਹਿ ਕੇ ਵੋਟਾਂ ਮੰਗੀਆਂ ਨੇ ਵੀ ਇਹ ਵੋਟ ਆ ਜਿਹੜੀ ਇਹ ਚ ਪੰਜਾਬ ਤੇ ਪੰਥ ਨਾਲੋਂ ਮੋਦੀ ਦੀ ਗੱਲ ਆ ਉਹਨਾਂ ਦੀ ਸੋਚ ਤੇ ਵਿਚਾਰਧਾਰਾ ਤੋਂ ਮੇਰਾ ਮਤਲਬ ਆ ਵੀ ਉਹਨਾਂ ਨੇ ਝੰਡਾ ਠੀਕ ਆ ਦੀਪਾ ਜੀ ਲਾਸਟ ਮਿੰਟ ਤੁਹਾਡੇ ਫਟਾਫਟ ਇੱਕ ਮਿੰਟ ਪਲੀਜ਼ ਇੱਕ ਮਿੰਟ ਪਲੀਜ਼ ਦੀਪਾ ਜੀ ਨੇ ਵੀ ਠੀਕ ਆ ਮੈਂ ਸੁਣ ਰਿਹਾ ਸੀ ਇਹ ਜਿਹੜੀਆਂ ਅਲੱਗਵਾਦ ਵੱਖਵਾਦ ਐਡੀਆਂ ਤੇਜ਼ ਇਹ ਸਭੀਆਂ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਵੀ ਕਿਸੇ ਪੋਲੀਟੀਕਲ ਪਾਰਟੀ ਆਪ ਵੀ ਬਣੀ ਆ ਪੀਡੀ ਕਰੋ ਉੱਥੇ ਗੱਲਾਂ ਦੀਪਾ ਜੀ ਹੁੰਦੀਆਂ ਦੀਪਾ ਜੀ ਸਵਾਲ ਲੋਕਾਂ ਨੇ ਤੁਹਾਨੂੰ ਨਕਾਰਤਾ ਇਹਨਾਂ ਗੱਲਾਂ ਦਾ ਕੁਝ ਨਹੀਂ ਪਿਆ ਦੀਪਾ ਜੀ ਸਵਾਲ ਇਹ ਹੈਗਾ ਦੀਪਾ ਜੀ ਸਵਾਲ ਹੈਗਾ ਤੇ ਲੋਕ ਕੀ ਚਾਹੁੰਦੇ ਆ ਉਸ ਦਿਆਂ ਸੋਚੋ ਕੋ ਐਵੇਂ ਸ਼੍ਰੋਮਣੀ ਅਕਾਲੀ ਦਲ ਇੰਨਾ ਪੁਰਾਣਾ ਹੈ ਜੀ ਹੈ ਤੁਸੀਂ ਜੋ ਮੈਂ ਬੋਲਿਆ ਕਿਸੇ ਕਾਮਰੇਡ ਦੀ ਸੋਚ ਹੈ ਜੋ ਮੈਂ ਬੋਲਿਆ ਪਤਾ ਨਹੀਂ ਕਿਸੇ ਖਾਲੀ ਉਹ ਬਿਲਕੁਲ ਉਹੀ ਸੋਚ ਹੈ ਪੰਜਾਬ ਨਾਲ ਵਿਚਾਰ ਉਹੀ ਸੋਚ ਹੈ ਬਿਲਕੁਲ ਉਹੀ ਗੱਲ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ ਦੀਪਾ ਜੀ ਤੁਹਾਡਾ ਸੰਗੇੜਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਪ੍ਰਸਮ ਜੀ ਸੇ ਤੁਹਾਡਾ ਬਹੁਤ ਧੰਨਵਾਦ ਸਦੇ ਸਿਰ ਉੱਪਰ ਤੁਹਾਡਾ ਬਹੁਤ ਧੰਨਵਾਦ ਸਿਆਸਤ ਹੁੰਦੀ ਰਹੇਗੀ ਸਿਆਸਤ ਹੋਵੇਗੀ ਸਿਆਸਤ ਚੱਲਦੀ ਰਹੇਗੀ ਪਰ ਸਵਾਲ ਇਹ ਹੈਗਾ ਜੇ ਪੰਜਾਬ ਨੂੰ ਵਾਪਸ ਖੁਸ਼ਹਾਲੀ ਦੇ ਰਾਹ 'ਤੇ ਲਿਆਉਣਾ ਪੰਜਾਬ ਦੀ ਕਿਸਾਨੀ ਦੀ ਗੱਲ ਸੁਣਨੀ ਪਊਗੀ ਪੰਜਾਬ ਦੀ ਜਵਾਨੀ ਦੀ ਗੱਲ ਸੁਣਨੀ ਪਊਗੀ ਪੰਜਾਬ ਦੇ ਪਾਣੀ ਦੀ ਸਾਰ ਲੈਣੀ ਪਊਗੀ ਸਵਾਲ ਇੱਕੋ ਹੀ ਹੈਗਾ ਜੇ ਪੰਜਾਬ ਨੂੰ ਆਰਥਿਕ ਤੌਰ 'ਤੇ ਖੁਸ਼ਹਾਲ ਕਰਨਾ ਤਾਂ ਸਾਰੀਆਂ ਧਿਰਾਂ ਨੂੰ ਇੱਕਜੁੱਟ ਹੋਣਾ ਪਵੇਗਾ ਅਤੇ ਇੱਕਜੁੱਟ ਹੋ ਕੇ ਜਿਹੜੀਆਂ ਸਰਹੱਦਾਂ ਹੈਗੀਆਂ ਸਰਹੱਦਾਂ ਦੇ ਆਰ ਪਾਰ ਜਿਹੜੇ ਵਾਰ ਵਾਰ ਵੱਖਵਾਦਾਂ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਵਾਰ ਵਾਰ ਦਹਿਸ਼ਤ ਦੀ ਗੱਲ ਹੁੰਦੀ ਹੈ ਉਸ ਦਹਿਸ਼ਤ ਦੀ ਗੱਲ ਤੋਂ ਪਾਸੇ ਹੋ ਕੇ ਗੱਲ ਵਪਾਰ ਦੀ ਕਰਨੀ ਪਵੇਗੀ ਪਿਆਰ ਦੀ ਕਰਨੀ ਪਵੇਗੀ ਵਪਾਰ ਪਿਆਰ ਇਕੱਠੇ ਹੋ ਜਾਣਗੇ ਤਾਂ ਪੰਜਾਬ ਖੁਸ਼ਹਾਲ ਹੋ ਜਾਵੇਗਾ ਜੇ ਇਕੱਲੇ ਗੱਲ ਕਰਤਾਰਪੁਰ ਲਾਂਘੇ ਦੀ ਕੀਤੀ ਜਾਵੇ ਉਸ ਨੇੜੇ ਲਾਂਘੇ ਹੁਸੈਨੀ ਵਾਲਾ ਅਤੇ ਹੈਗੇ ਆ ਅਤੇ ਅਟਾਰੀ ਵਾਹਗਾ ਸਰਹੱਦ 'ਤੇ ਲਾਂਘੇ ਹੈਗੇ ਆ ਉਹਨਾਂ ਲਾਂਘਿਆਂ ਨੂੰ ਵੀ ਅੱਗੇ ਕਰਨਾ ਪਵੇਗਾ ਉਹਨਾਂ ਲਈ ਵੀ ਸਿਆਸਤ ਕਰਨੀ ਪਵੇਗੀ ਉਹਨਾਂ ਲਈ ਵੀ ਸਿਰ ਜੋੜਨੇ ਪੈਣਗੇ ਫਿਰ ਹੀ ਪੰਜਾਬ ਖੁਸ਼ਹਾਲ ਹੋ ਸਕਦਾ ਨਹੀਂ ਤਾਂ ਪੰਜਾਬ ਜੇ ਵੱਖਰਾ ਚੱਲਿਆ ਹੈਗਾ ਤਾਂ ਇਸ ਵੱਖਰੇ ਚੱਲੇ ਪੰਜਾਬ ਦਾ ਵੀ ਮਤਲਬ ਹੈਗਾ ਅਤੇ ਕੇਂਦਰ ਨੂੰ ਇਸ ਵੱਖਰੇ ਚੱਲੇ ਪੰਜਾਬ ਦਾ ਮਤਲਬ ਸਮਝਣਾ ਚਾਹੀਦਾ ਬਹੁਤ ਧੰਨਵਾਦ